ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ, ਸਾਰਿਆਂ ਨੂੰ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਇੱਕ ਮੈਂ ਬਹੁਤ ਹੀ ਇੰਪੋਰਟੈਂਟ ਤੁਹਾਡੇ ਨਾਲ ਟੌਪਿਕ ਲੈ ਕੇ ਹਾਜ਼ਰ ਹੋਈ ਹਾਂ, ਖਾਸ ਕਰਕੇ ਜੋ ਸਾਡੇ ਇੱਥੇ US ਦੇ ਵਿੱਚ ਵਸਦੇ ਹੋਏ ਵਿਊਅਰਸ ਹਨ, ਕਮਿਊਨਿਟੀ ਹੈਗੀ, ਉਹਨਾਂ ਲਈ ਇਹ ਬਹੁਤ ਹੀ ਮੈਂ ਕਹਾਂਗੀ ਅਹਿਮ ਜਾਣਕਾਰੀ ਹੈਗੀ। ਇਹ ਇੱਕ ਐਕਸ਼ਨ ਆਈਟਮ ਹੈ ਤੁਹਾਡੇ ਲਈ। ਸ਼ਾਇਦ ਤੁਹਾਨੂੰ ਯਾਦ ਹੋਣਾ ਹੈ ਪਿਛਲੇ ਸਾਲ ਕਿੰਨੇ ਜ਼ੋਰ ਸ਼ੋਰ ਦੇ ਨਾਲ ਤੁਹਾਨੂੰ ਇੱਥੇ US ਸੈਂਸਸ ਬਾਰੇ ਅਸੀਂ ਦੱਸ ਰਹੇ ਸੀ, ਕਿਸ ਤਰ੍ਹਾਂ ਇੱਥੇ ਸੈਂਸਸ ਜੋ ਹਰ 10 ਸਾਲ ਹੁੰਦਾ ਹੈ, ਕਿੰਨੀ ਉਹ ਵੱਖਰੀ ਵੱਖਰੀ ਚੀਜ਼ਾਂ ਦੇ ਵਿੱਚ ਉਹਦਾ ਇੰਪੈਕਟ ਮਹਿਸੂਸ ਹੁੰਦਾ ਹੈ। ਭਾਵੇਂ ਸਾਡੀ ਗਿਣਤੀ ਹਰ ਇੱਕ 10 ਸਾਲਾਂ ਦੇ ਵਿੱਚ ਹੁੰਦੀ ਹੈ, ਉਸ ਗਿਣਤੀ ਦਾ ਨਤੀਜਾ ਤੁਹਾਡੇ ਡੇ ਟੂ ਡੇ ਲਾਈਫ ਦੇ ਹਰ ਇੱਕ ਐਸਪੈਕਟ ਨੂੰ ਅਫੈਕਟ ਕਰਦਾ ਹੈ। ਭਾਵੇਂ ਤੁਹਾਡੀ ਸੜਕਾਂ ਹੋਣ, ਤੁਹਾਡੇ ਸਕੂਲ ਡਿਸਟ੍ਰਿਕਟਸ ਹੋਣ, ਤੁਹਾਡੀ ਰਿਪਰੈਜ਼ੈਂਟੇਸ਼ਨ ਹੋਏ ਲੋਕਲ ਲੈਵਲ 'ਤੇ, ਫੈਡਰਲ ਲੈਵਲ 'ਤੇ, ਕੌਣ ਤੁਹਾਨੂੰ ਵਾਸ਼ਿੰਗਟਨ DC ਇੱਥੇ ਦੀ ਕੈਪੀਟਲ ਦੇ ਵਿੱਚ ਰਿਪਰੈਜ਼ੈਂਟ ਕਰ ਰਿਹਾ, ਉਹ ਚੀਜ਼ ਤੱਕ ਸੈਂਸਸ ਦੇ ਵਿੱਚ ਡਿਟਰਮਨ ਹੁੰਦੀ ਹੈ। ਸੋ ਸੈਂਸਸ ਤਾਂ ਆਫ ਕੋਰਸ ਕੰਪਲੀਟ ਹੋ ਗਿਆ, ਬਟ ਸੈਂਸਸ ਤੋਂ ਬਾਅਦ ਜੋ ਅਗਲਾ ਵੱਡਾ ਕਦਮ ਇੱਥੇ ਦੀ ਸਰਕਾਰ ਚੁੱਕਦੀ ਹੈ, ਜੋ ਇੱਥੇ ਦੇ ਲਾਅ ਮੇਕਰਸ ਹਨ, ਉਸ ਸੈਂਸਸ ਕਰਕੇ, ਦੈਟ ਇਜ਼ ਕਾਲਡ ਰੀਡਿਸਟ੍ਰਿਕਟਿੰਗ। ਤੁਹਾਨੂੰ ਪਹਿਲੇ ਵੀ ਅਸੀਂ ਦੱਸਿਆ, ਇੱਕ ਹੁੰਦਾ ਹੈ ਤੁਹਾਡਾ ਜੋ ਜੀਓਗ੍ਰਾਫਿਕਲ ਮੈਪ ਹੈ, ਜਿੱਥੇ ਤੁਸੀਂ ਰਹਿੰਦੇ ਹੋ, ਵਸਦੇ ਹੋ, ਜੋ ਐਡਰੈਸ ਤੁਸੀਂ ਗੂਗਲ ਵਿੱਚ ਪਾ ਕੇ ਉੱਥੇ ਪਹੁੰਚਦੇ ਹੋ, ਆਪਣੀ ਮੇਲ ਉੱਥੇ ਮੰਗਾਉਂਦੇ ਹੋ, ਇਹ ਤਾਂ ਤੁਹਾਡਾ ਜੀਓਗ੍ਰਾਫਿਕਲ ਐਡਰੈਸ ਹੋ ਗਿਆ। ਬਟ ਉਹ ਤੋਂ ਵੀ ਇੰਪੋਰਟੈਂਟ ਹੈਗਾ ਤੁਹਾਡਾ ਪੋਲੀਟੀਕਲ ਐਡਰੈਸ, ਤੁਹਾਡਾ ਸਕੂਲ ਡਿਸਟ੍ਰਿਕਟ, ਤੁਹਾਡੀ ਟੈਕਸ ਡਿਸਟ੍ਰਿਕਟ। ਇਨ ਸਾਰੀ ਚੀਜ਼ਾਂ ਦਾ ਤੁਸੀਂ ਕਹਿ ਲਓ ਡਿਟਰਮੀਨੇਸ਼ਨ ਹੁੰਦੀ ਹੈ ਉਸ ਸੈਂਸਸ ਦੀ ਗਿਣਤੀ ਤੋਂ। ਸੋ ਅੱਜ ਮੈਂ ਇਸ ਰੀਡਿਸਟ੍ਰਿਕਟਿੰਗ ਪ੍ਰੋਸੈਸ ਬਾਰੇ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ, ਬਿਕੋਜ਼ ਇਹ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ ਨੇਸ਼ਨ ਵਾਈਡ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸਟੇਟਾਂ ਦੇ ਵਿੱਚ। ਇਹ ਰੀਡਿਸਟ੍ਰਿਕਟਿੰਗ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ ਕਿ ਕਿੱਥੇ ਕਿੰਨੀ ਗਿਣਤੀ, ਕਿੰਨੀ ਆਬਾਦੀ ਵਧੀ ਹੈ, ਘਟੀ ਹੈ, ਉਹਦੇ ਕਰਕੇ ਕਿਸ ਤਰ੍ਹਾਂ ਲੋਕਾਂ ਨੇ ਮੈਪਸ ਰੀਡਰਾ ਕਰਨੇ ਹੈ, ਜਿਨ ਮੈਪਸ ਕਰਕੇ ਤੁਹਾਡੀ ਰਿਪਰੈਜ਼ੈਂਟੇਸ਼ਨ ਕਾਂਗਰਸ ਦੇ ਵਿੱਚ, ਸੈਨੇਟ ਦੇ ਵਿੱਚ ਵਾਂਸ ਅਗੇਨ ਇਨਕਰੀਜ਼ ਹੋਏਗੀ, ਡੀਕਰੀਜ਼ ਹੋਏਗੀ। ਤੁਸੀਂ ਇਹ ਇੱਕ ਨਿਊਜ਼ ਆਰਟੀਕਲ ਦੇਖ ਸਕਦੇ ਹੋ। ਫॉर ਐਗਜ਼ਾਮਪਲ, ਕੈਲੀਫੋਰਨੀਆ ਦੇ ਸੈਨ ਫਰਾਂਸਿਸਕੋ ਏਰੀਆ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜੋ ਰੀਡਿਸਟ੍ਰਿਕਟਿੰਗ ਦੀ ਐਫਰਟਸ ਹੈਗੀ, ਉਹਨਾਂ ਦੇ ਕਰਕੇ ਜੋ ਆਪੀ ਕਮਿਊਨਿਟੀ ਹੈ, ਜੋ ਏਸ਼ੀਅਨ ਅਮਰੀਕਨ ਕਮਿਊਨਿਟੀ ਹੈਗੀ, ਜਿਹਦੇ ਵਿੱਚ ਸਾਡੀ ਵੀ ਗਿਣਤੀ ਆਉਂਦੀ ਹੈ, ਕਿ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਘੱਟ ਸਕਦੀ ਹੈ। once again ਇਹ ਸਾਰੀ ਚੀਜ਼ਾਂ ਸੈਂਸਸ ਦੇ ਨਾਲ ਸ਼ੁਰੂ ਹੋ ਰਹੀਆਂ, ਬਟ ਰੀਡਿਸਟ੍ਰਿਕਟਿੰਗ ਦੇ ਨਾਲ ਖਤਮ ਹੋਣਗੀਆਂ। ਸੋ ਜਿੱਥੇ ਸਾਡੀ ਕੈਲੀਫੋਰਨੀਆ ਕਮਿਊਨਿਟੀ ਦੀ ਗੱਲ ਆਉਂਦੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਥੋੜ੍ਹਾ ਜਿਹਾ ਤੁਹਾਨੂੰ ਮੈਂ ਕਹਾਂਗੀ ਹੋਮਵਰਕ ਦੇਣ ਜਾ ਰਹੇ ਹਾਂ। ਤੁਹਾਡੇ ਲਈ ਕੰਮ ਹੈਗਾ, ਬਹੁਤ ਇੰਪੋਰਟੈਂਟ ਇਹ ਕੰਮ ਹੈ, ਖਾਸ ਕਰਕੇ ਜੋ ਸਾਡੇ ਕੈਲੀਫੋਰਨੀਆ ਵਸਦੇ ਹੋਏ ਵਿਊਅਰਸ ਸਾਨੂੰ ਵੇਖ ਰਹੇ, ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਇੱਕ ਕੰਮ ਹੈਗਾ, ਜਿਹਦੇ ਬਾਰੇ ਅੱਜ ਜਾਣਕਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜਿੱਥੇ ਕੈਲੀਫੋਰਨੀਆ ਦੀ ਰੀਡਿਸਟ੍ਰਿਕਟਿੰਗ ਦੀ ਐਫਰਟਸ ਹੁਣ ਸ਼ੁਰੂ ਹੋ ਚੁੱਕੀਆਂ। ਤੁਸੀਂ ਅਗਰ ਕੈਲੀਫੋਰਨੀਆ ਦੇ ਵਿੱਚ ਵਸਦੇ ਹੋ, ਖਾਸ ਕਰਕੇ ਤੁਸੀਂ ਸੈਂਸਸ ਦੇ ਵਿੱਚ ਹਿੱਸਾ ਲਿੱਤਾ, ਤੁਸੀਂ ਵੋਟ ਕਰਦੇ ਹੋ, ਟੈਕਸਿਸ ਪੇ ਕਰਦੇ ਹੋ, ਤੁਹਾਡੇ ਬੱਚੇ ਅਗਰ ਸਕੂਲ ਜਾਂਦੇ ਕੈਲੀਫੋਰਨੀਆ ਦੇ ਵਿੱਚ, ਇਹ ਪ੍ਰੋਗਰਾਮ ਤੁਹਾਡੇ ਲਈ ਬਹੁਤ ਹੀ ਮਾਇਨੇ ਰੱਖਦਾ ਹੈ। ਐਂਡ ਆਫ ਕੋਰਸ ਜਿੱਥੇ ਕੈਲੀਫੋਰਨੀਆ ਦੀ ਗੱਲ ਆਉਂਦੀ ਹੈ, ਸਾਡੀ ਸਿੱਖ ਮੈਂ ਕਹਾਂਗੀ ਐਕਟਿਵਿਜ਼ਮ ਦੀ ਗੱਲ ਆਉਂਦੀ ਹੈ, ਤੇ ਇੱਕ ਸੰਸਥਾ ਹਮੇਸ਼ਾ ਇਸ ਕੰਮ ਦੇ ਵਿੱਚ ਅੱਗੇ ਖੜ ਕੇ ਆਪ ਦਾ ਰੋਲ ਨਿਭਾ ਰਹੀ ਹੈ। ਸੋ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਇਸ ਸੰਸਥਾ ਨੂੰ ਸਵਾਗਤ ਕਰਦੇ ਹੋਏ, ਬਟ ਖਾਸ ਕਰਕੇ ਇਸ ਗੈਸਟ ਨੂੰ। ਸੋ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ, joining us from California, Nandeep Singh, Executive Director of Jakara movement. ਸਭ ਤੋਂ ਪਹਿਲੇ ਨੈਨਦੀਪ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। So good to have you, Nandeep. I know ਤੁਸੀਂ ਤਾਂ ਪਹਿਲੀ ਵਾਰੀ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜ ਰਹੇ ਹੋ, ਬਟ ਜਕਾਰਾ ਮੂਵਮੈਂਟ ਦੇ ਵੱਖ-ਵੱਖ ਟੀਮ ਮੈਂਬਰਸ ਲਗਾਤਾਰ ਸਾਡੇ ਨਾਲ ਜੁੜਦੇ ਰਹਿੰਦੇ ਆ। ਮੈਂ ਕਹਾਂਗੀ ਭਾਵੇਂ ਉਹ ਕੋਵਿਡ ਦੇ ਦੌਰਾਨ ਹੋਏ, ਸੈਂਸਸ ਦੇ ਦੌਰਾਨ ਹੋਏ, ਜਾਂ ਜੋ ਵੱਖ-ਵੱਖ ਚੀਜ਼ਾਂ ਉਸ ਤੋਂ ਬਾਅਦ ਆਈਆਂ, ਲੇਬਰ ਮੂਵਮੈਂਟ, ਲੇਬਰ ਰਾਈਟਸ, ਫਾਈਟਿੰਗ ਫॉर ਜੋ ਸਾਡੀ ਕਮਿਊਨਿਟੀ ਹੈਗੀ, ਐਂਡ ਜੋ ਮਾਈਨੋਰਿਟੀ ਕਮਿਊਨਿਟੀਜ਼ ਜਿਨ੍ਹਾਂ ਦੀ ਅਗਵਾਈ ਜ਼ਿਆਦਾ ਨਹੀਂ ਸੁਣਨ ਨੂੰ ਮਿਲਦੀ, ਉੱਥੇ ਜਕਾਰਾ ਅੱਗੇ ਖੜ ਕੇ ਆਪ ਦਾ ਰੋਲ ਨਿਭਾ ਰਿਹਾ ਹੈ। ਐਂਡ ਆਈ ਆਲਵੇਜ਼ ਸੇ ਦਿਸ, ਜਦੋਂ ਵੀ ਜਕਾਰਾ ਦੀ ਗੱਲ ਆਉਂਦੀ, ਮੈਨੂੰ ਆਪ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਵੀ ਅਸੀਂ ਕੈਲੀਫੋਰਨੀਆ ਡਰਾਈਵ ਕਰਨੇ ਤੇ ਹਾਈਵੇ ਦੇ ਸਾਈਡਾਂ ਤੇ ਉਹ ਸਾਈਨ ਲੱਗੇ ਹੁੰਦੇ that this piece of highway is sponsored by Jakara movement. You guys are really doing a great job, and ਤੁਸੀਂ ਇਸ ਸੰਸਥਾ ਨੂੰ ਨਾ ਕਿ ਇਹਦੇ ਨਾਲ 21 years 20 ਸਾਲਾਂ ਤੋਂ ਵੱਧ ਤੋਂ ਜੁੜੇ ਹੋਏ, since you were a kid in high school, but ਹੁਣ ਤੁਸੀਂ ਇੱਕ ਲੀਡਰਸ਼ਿਪ ਰੋਲ ਦੇ ਵਿੱਚ
ਵਿੱਚ ਇੱਥੇ ਬੈਠੇ ਹੋ। ਸੋ ਥੈਂਕ ਯੂ ਫॉर ਜੁਆਇਨਿੰਗ ਅਸ। ਨੈਨਦੀਪ, ਸਭ ਤੋਂ ਪਹਿਲੇ ਤਾਂ ਫॉर ਦੋਜ਼ ਦੈਟ ਡੋਂਟ ਨੋ, ਜਿਨ੍ਹਾਂ ਨੂੰ ਨਹੀਂ ਪਤਾ ਜਕਾਰਾ ਮੂਵਮੈਂਟ ਕਿਸ ਤਰ੍ਹਾਂ ਦੀ ਸੰਸਥਾ ਹੈਗੀ, ਕਿਸ ਤਰ੍ਹਾਂ ਦਾ ਕੰਮ ਕਰਦੀ ਹੈ, ਥੋੜ੍ਹਾ ਜਿਹਾ ਸਾਨੂੰ ਬੈਕਗਰਾਊਂਡ ਅਤੇ ਜਕਾਰੇ ਮੂਵਮੈਂਟ ਬਾਰੇ, ਕੁਝ ਪ੍ਰੋਜੈਕਟਸ ਬਾਰੇ ਸਾਨੂੰ ਪਲੀਜ਼ ਦੱਸੋ। ਬਿਲਕੁਲ ਅਸ਼ਮੀਤਾ ਜੀ। ਸੋ ਥੈਂਕ ਯੂ ਤੁਹਾਡੇ ਸਾਰੇ ਲਿਸਨਰਸ ਨੂੰ, ਵਿਊਅਰਸ ਨੂੰ, ਤੇ ਮਤਲਬ ਜਸ ਪੰਜਾਬੀ ਦੇ ਸਾਰੇ ਵਿਊਅਰਸ ਨੂੰ। ਸੋ ਜਕਾਰਾ ਜਿਹੜੀ ਸੰਸਥਾ ਆ, ਅਸੀਂ ਸ਼ੁਰੂ ਕੀਤੀ ਸੀ 2000 ਦੇ ਵਿੱਚ, ਤੇ ਸਾਨੂੰ ਬੜਾ ਵਧੀਆ ਲੱਗਦਾ ਕਿ ਐਕਚੁਅਲੀ ਅਸੀਂ ਇਵਨ 9/11 ਤੋਂ ਮਤਲਬ ਪਹਿਲਾਂ ਸ਼ੁਰੂ ਕੀਤਾ ਸੀ, ਕਿਉਂਕਿ ਸਾਨੂੰ ਪਤਾ ਸੀ ਇਵਨ ਉਸ ਵੇਲੇ ਕਿ ਜਿਹੜੀ ਯੂਥ ਦੀ ਜਿਹੜੀ ਮੇਨ ਇਸ਼ੂਜ਼ ਸ਼ਾਇਦ ਸਾਡੇ ਗੁਰੂ ਘਰਾਂ ਦੇ ਵਿੱਚ, ਸ਼ਾਇਦ ਸਾਡੀ ਜਿਹੜੀ ਪੇਰੈਂਟਸ ਜਨਰੇਸ਼ਨ, ਕਿਉਂਕਿ ਉਹ ਸਮਝਦੇ ਨਹੀਂ ਸੀ ਕਿ ਮਤਲਬ ਜਿਹੜੀ ਇੱਥੇ ਦੀ ਬੋਰਨ ਜਨਰੇਸ਼ਨ, ਉਹਨਾਂ ਨੂੰ ਮਤਲਬ ਕੀ ਪ੍ਰੋਬਲਮਸ ਹੈ, ਕਿ ਉਹਨਾਂ ਦੀ ਮਤਲਬ ਕੀ ਸੋਚ ਹੈ। ਸੋ ਅਸੀਂ ਉਸ ਵੇਲੇ ਸ਼ੁਰੂ ਕੀਤੇ ਸੀ ਫ੍ਰੈਸਨੋ ਸਟੇਟ ਯੂਨੀਵਰਸਿਟੀ ਦੇ ਵਿੱਚ, ਤੇ ਅਸੀਂ ਤਕਰੀਬਨ 5-10 ਮਤਲਬ ਕਾਈਂਡ ਆਫ ਚਾਈਲਡਹੁੱਡ ਫਰੈਂਡਸ ਸੀਗੇ। ਮੋਸਟ ਆਫ them were in different colleges, UCLA, Berkeley। ਅਸੀਂ ਇਕੱਠੇ ਹੋ ਕੇ ਅਸੀਂ ਕਹੇ ਸੀ ਕਿ ਆਪਾਂ ਕੁਝ ਸ਼ੁਰੂ ਕਰੀਏ। ਐਂਡ ਦੈਨ ਆਮ ਤੌਰ ਤੇ ਪੰਜਾਬੀਆਂ ਦੇ ਵਿੱਚ, ਅਸੀਂ ਖਾਸ ਕਰਕੇ ਮੁੰਡਿਆਂ ਦੇ ਵਿੱਚ, ਅਸੀਂ ਬੋਲਦੇ ਬਹੁਤ, ਅਸੀਂ ਕਰਦੇ ਬਹੁਤ ਹੀ ਹੈ ਨਹੀਂ। ਐਂਡ ਸੋ ਇਟ ਵਾਸ ਅ ਫੀਮੇਲ ਵੋਲੰਟੀਅਰ ਜਿਹੜੀ ਐਕਚੁਅਲੀ ਪਹਿਲੀ ਸਟੈਪ ਲਈ ਸੀ ਟੂ ਐਕਚੁਅਲੀ book the different venues। so ਤੋਂ ਬਾਅਦ ਅਸੀਂ ਕਹੇ ਸੀ ਚੱਲ ਅਸੀਂ ਫਸ ਗਏ, ਹੁਣ ਤਾਂ ਕਰਨਾ ਹੀ ਪੈਣਾ। And so in some ways that's how Jakara was born। it was ਸ਼ੁਰੂ ਦੇ ਵਿੱਚ it was just a college conference। ਤੇ ਕਈ ਵਾਰੀ a lot of people, ਕਿਉਂਕਿ ਜਾਂ ਉਸ ਵੇਲੇ ਮਤਲਬ ਜੁੜੇ ਹੋਏ ਸੀ, ਜਾਂ maybe their children, so ਕਈ ਵਾਰੀ even ਲੋਕਾਂ ਦੇ ਮਨ ਦੇ ਵਿੱਚ ਕਿ ਇਹ ਬਸ ਨਿਆਣੇ ਦੇ ਕੰਮ ਕਰਦੇ, ਪਤਾ ਨਹੀਂ ਕੁਝ ਤਾਂ ਕੁਝ ਕਰਦੇ ਪਰ ਬੱਚੇ ਦੇ ਨਾਲ। ਐਂਡ ਜਿਹੜੇ subsequent 20 ਸਾਲਾਂ ਦੇ ਵਿੱਚ ਅਸੀਂ ਕਾਫੀ ਗਰੋ ਕੀਤਾ ਸੀ। we were able to hire people, and at this point ਸਾਡੇ ਕੋਲ almost full time, ਸਾਡੇ ਕੋਲ 40-50 ਮਤਲਬ full time community members ਹੈਗੇ ਨੇ that are working full time, really doing sale for the community, ਵੱਖ-ਵੱਖ projects ਦੇ ਵਿੱਚ ਉਹਨਾਂ ਦੀ different expertise ਜਿਹੜੇ ਵੀ ਮਤਲਬ ਉਹਨਾਂ ਦੇ ਕੋਲ ਹੁੰਦੀ ਹੈ। So we focus of course ਜਿਹੜੀ ਸਾਡੀ youth project। So we started an initiative called SHSS, Sikh Honors and Service Society। ਇਹ ਸਾਡੀਆਂ ਮਤਲਬ ਹਾਈ ਸਕੂਲ ਚੈਪਟਰਸ ਹੁੰਦੀਆਂ ਨੇ, ਤੇ we are on over ਤਕਰੀਬਨ 70-80 ਹਾਈ ਸਕੂਲਸ ਅਕ੍ਰੋਸ ਕੈਲੀਫੋਰਨੀਆ। ਤੇ ਸਾਡੇ ਕੋਲ ਇੱਕ ਕਾਲਜ ਚੈਪਟਰ ਵੀ ਹੁੰਦੇ ਨੇ, ਉਹਦਾ ਨਾਮ ਹੈਗਾ JMC, ਜਕਾਰਾ ਮੂਵਮੈਂਟ ਚੈਪਟਰ। ਉਹ ਵੀ ਅਸੀਂ 25 ਯੂਨੀਵਰਸਿਟੀ ਕੈਂਪਸਸ ਤੇ ਸਾਡੇ ਕੋਲ ਮਤਲਬ ਮੈਂਬਰਸ਼ਿਪ ਹੈਗੀ ਆ। ਤੇ then we have other projects, whether that be housing। so COVID ਕਰਕੇ ਸਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ like ਕਈ ਵਾਰੀ ਅਸੀਂ ਪੰਜਾਬੀ ਕਮਿਊਨਿਟੀ ਦੇ ਵਿੱਚ ਅਸੀਂ kind of success story ਅਸੀਂ ਜ਼ਿਆਦਾ ਫੋਕਸ ਕਰਦੇ, ਪਰ ਇਹਦਾ ਨਹੀਂ ਮਤਲਬ ਕਿ ਕਿਉਂਕਿ ਅਸੀਂ ਸਾਰੇ ਸਕਸੈਸਫੁਲ ਹੈਗੇ ਨੇ। lot of people, and ਖਾਸ ਕਰਕੇ it depends ਕਿ ਕਦੋਂ ਆਏ ਸੀ, ਕਿਸ ਉਮਰ ਤੇ ਆਏ ਸੀ, like ਉਹਨਾਂ ਦੀ ਮਤਲਬ economic situation। so we are helping people with housing। ਜੇ ਤੁਹਾਨੂੰ housing ਦੀ help ਲੋੜ ਹੈ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ, ਜੇ ਤੁਸੀਂ ਰੈਂਟਰ ਹੋ ਜਾਂ ਮਤਲਬ you're behind on your mortgage, ਉਹ ਵੀ ਮਦਦ ਅਸੀਂ ਕਰਦੇ। ਸਾਡੀ ਹਾਊਸਿੰਗ ਟੀਮ ਵੀ ਆ, ਸਾਡੀ ਇੱਕ ਲੇਬਰ ਰਾਈਟਸ ਟੀਮ, ਜਿਵੇਂ ਲਾਈਕ ਫਾਸਟਰ ਫਾਰਮਸ, ਗ੍ਰਿਮਵੇ, ਸਨਸਵੀਟ, ਜਿਹੜੀ ਸਾਡੀ ਖਾਸ ਕਰਕੇ ਬਜ਼ੁਰਗ ਪਰ ਹੋਰ ਵੀ ਭੈਣ ਭਰਾ ਜਿਹੜੀ ਐਕਚੁਅਲੀ ਫੈਕਟਰੀਆਂ 'ਚ ਕੰਮ ਕਰਦੇ ਨੇ, ਉਹਨਾਂ ਦੀ ਲੇਬਰ ਰਾਈਟਸ। ਤੇ ਆਫ ਕੋਰਸ ਜਿਹੜੇ ਕੋਈ ਵੀ ਪੋਲੀਟੀਕਲ ਇਸ਼ੂ, ਖਾਸ ਕਰਕੇ ਲੋਕਲ ਲੈਵਲ ਤੇ, ਅਸੀਂ ਉੱਥੇ ਵੀ ਹਿੱਸੇ ਲੈਂਦੇ ਨੇ। ਸੋ ਜਿੱਥੇ ਅਸੀਂ ਆਪਣੀ ਕਮਿਊਨਿਟੀ ਰਿਪਰੈਜ਼ੈਂਟ ਕਰਦੇ, ਅਸੀਂ ਹਮੇਸ਼ਾ ਉੱਥੇ ਜ਼ਰੂਰ ਖੜ੍ਹੇ ਹਾਂ। I am so proud to say ਤੁਸੀਂ ਦੋ ਚੀਜ਼ਾਂ ਮੈਂਸ਼ਨ ਕੀਤੀਆਂ ਇੱਥੇ। ਮੈਂ ਜ਼ਰੂਰ ਇੱਥੇ ਲੋਕਾਂ ਨੂੰ ਇੱਕ ਵਾਰੀ ਫਿਰ ਰਿਮਾਈਂਡ ਕਰਾਉਣਾ ਚਾਹਾਂਗੀ, ਖਾਸ ਕਰਕੇ ਜੋ ਸਾਡੇ ਦਰਸ਼ਕ ਲਗਾਤਾਰ ਸਾਡੇ ਨਾਲ ਜੁੜਦੇ ਆ, ਜੋ ਤੁਹਾਡੀ ਇਹ ਹਾਈ ਸਕੂਲ ਦੀ ਗਰੁੱਪ ਹੈਗੀ ਸਿੱਖ ਆਨਰਸ ਐਸੋਸੀਏਸ਼ਨ, ਉਹਦੇ ਕੁਝ ਮੈਂਬਰਸ ਸਾਡੇ ਨਾਲ ਪ੍ਰੋਗਰਾਮ ਲਈ ਜੁੜੇ ਸੀ। ਨਾ ਭੁੱਲੇ ਆ ਨਾ ਭੁੱਲਾਂਗੇ 1984 ਦਾ, ਜਦੋਂ ਤੁਸੀਂ ਇੱਕ ਬਹੁਤ ਹੀ ਵਧੀਆ ਸੈਮੀਨਾਰ ਕੀਤਾ ਸੀ, ਕੁਝ ਦਿਨਾਂ ਦਾ ਉਹ ਸੈਮੀਨਾਰ ਸੀਗਾ, ਉਹਦੇ ਉੱਤੇ ਸਾਡੇ ਨਾਲ ਪ੍ਰੋਗਰਾਮ ਕੀਤਾ ਸੀ। ਐਂਡ ਦ ਫੋਸਟਰ ਫਾਰਮਸ ਪ੍ਰੋਗਰਾਮ, ਉਹਦੇ ਟਾਈਮ ਵੀ ਤੁਹਾਡੀ ਜੋ ਇਹ ਲੀਗਲ ਟੀਮ ਸੀਗੀ, ਉਹਨਾਂ ਦੇ ਕੁਝ ਮੈਂਬਰ ਸਾਡੇ ਨਾਲ ਜੁੜ ਕੇ ਉਹਨਾਂ ਨੇ ਬਹੁਤ ਇੰਪੋਰਟੈਂਟ ਜਾਣਕਾਰੀ ਦਿੱਤੀ ਸੀ ਕਿ ਕਿਸ ਤਰ੍ਹਾਂ ਇੰਨੀ ਵੱਡੀ ਕੰਪਨੀਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕਈ ਫੈਕਟਰੀਜ਼ ਦੇ ਵਿੱਚ ਸਾਡੇ ਵੀ ਬਹੁਤ ਕਮਿਊਨਿਟੀ ਮੈਂਬਰਸ ਕੰਮ ਕਰਦੇ ਆ, ਉੱਥੇ ਇਹੋ ਜਿਹੇ ਅਬਿਊਜ਼ਸ ਹੋ ਰਹੇ ਹੈ ਕੋਵਿਡ ਦੇ ਦੌਰਾਨ। ਸੋ ਆਮ ਸੋ ਗਲੈਡ ਦੈਟ ਇਨ ਦੋ ਐਫਰਟਸ ਤੋਂ ਉੱਠ ਕੇ ਤੁਸੀਂ ਸਾਨੂੰ ਹਾਈ ਲੈਵਲ ਪਰਸਪੈਕਟਿਵ
ਪਰਸਪੈਕਟਿਵ ਦੇ ਰਹੇ ਹੋ ਕਿ ਕੀ ਕੁਛ ਜਕਾਰਾ ਮੂਵਮੈਂਟ ਕਰ ਰਿਹਾ ਹੈ ਬਟ ਯੂ ਨੋ ਵਨਸ ਅਗੈਨ it's not about any one thing, right? ਸਾਨੂੰ ਇਸ ਚੀਜ਼ ਜੋ ਸਾਡੀ ਇਸ ਮੁਲਕ ਦੇ ਵਿੱਚ ਪ੍ਰੈਜ਼ੈਂਸ ਹੈਗੀ ਉਹ ਅਗਰ ਅਸੀਂ ਚਾਹੁੰਦੇ ਹਾਂ ਹਰ ਇੱਕ ਪਾਸੇ ਫੈਲੇ ਦੈਨ ਸਾਡੀ ਪ੍ਰੈਜ਼ੈਂਸ ਹਰ ਇੱਕ ਪਾਸੇ ਵੀ ਹੋਣੀ ਚਾਹੀਦੀ ਭਾਵੇਂ ਉਹ ਸਕੂਲਾਂ ਦੇ ਵਿੱਚ ਹੋਏ ਜਾਂ ਪੋਲੀਟੀਕਲ ਸਿਸਟਮ ਦੇ ਵਿੱਚ ਐਂਡ ਆਫ ਕੋਰਸ ਜਿੱਥੇ ਪੋਲੀਟੀਕਲ ਸਿਸਟਮ ਦੀ ਗੱਲ ਆਉਂਦੀ ਹੈ ਸਭ ਤੋਂ ਪਹਿਲਾ ਕਦਮ ਉਹਦੇ ਵਿੱਚ ਇਸ ਸਿਸਟਮ ਨੂੰ ਸਮਝਣਾ ਹੈਗਾ ਯੂ ਨੋ ਸੋ ਜਿੱਥੇ ਸਮਝ ਦੀ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਡਿਸਕਸ਼ਨ ਕਰ ਰਹੇ ਹਾਂ you know, this census, this redistricting process, it's kind of complicated, right? But ਇੱਥੇ ਦੇ political system ਦਾ ਇੱਕ ਬਹੁਤ important ਹਿੱਸਾ ਹੈਗਾ but ਇਹਨੂੰ ਲੋਕੀ ਨਾ ਜ਼ਿਆਦਾ ਸਮਝਦੇ ਨਾ ਸਮਝਣ ਦੀ ਕੋਸ਼ਿਸ਼ ਕਰਦੇ so today we're going to break it down and we're going to tell people ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ what they need to know, what they need to do because ਇੱਕ ਬਹੁਤ important event ਆ ਰਿਹਾ ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਨੈਨਦੀਪ ਸਿੰਘ ਜਕਾਰਾ ਮੂਵਮੈਂਟ ਐਗਜ਼ੀਕਿਊਟਿਵ ਡਾਇਰੈਕਟਰ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਲਾਈਵ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਜ਼ਰੂਰ ਤੁਸੀਂ ਕਾਲ ਕਰਕੇ ਸਾਡੇ ਨਾਲ ਨੈਨਦੀਪ ਸਿੰਘ ਨਾਲ ਗੱਲ ਕਰ ਸਕਦੇ ਹੋ ਆਪਦੇ ਸਵਾਲ ਰੱਖ ਸਕਦੇ ਹੋ ਕਨਵਰਸੇਸ਼ਨ ਇਸ ਤਰ੍ਹਾਂ ਜਾਰੀ ਰਹੇਗੀ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਲਾਈਵ ਤੁਹਾਡੇ ਨਾਲ ਅੱਜ ਜੁੜੇ ਹਾਂ ਤੇ ਖਾਸ ਕਰਕੇ ਜੋ ਸਾਡੀ ਕੈਲੀਫੋਰਨੀਆ ਦੀ ਆਡੀਅנס ਹੈ ਇਹ ਪ੍ਰੋਗਰਾਮ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੈਗਾ ਕੁਝ ਐਕਸ਼ਨ ਆਈਟਮਸ ਹੈਗੇ ਤੁਹਾਡੇ ਲਈ ਜਿਨ੍ਹਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਅਗਰ ਤੁਸੀਂ ਜਿੱਥੇ ਰਹਿ ਰਹੇ ਹੋ ਤੁਸੀਂ ਜਾਣਦੇ ਹੋ ਤੁਹਾਨੂੰ ਕੌਣ ਰਿਪਰੈਜ਼ੈਂਟ ਕਰਦਾ ਹੈ ਭਾਵੇਂ ਉਹ ਲੋਕਲ ਲੈਵਲ 'ਤੇ ਹੋਏ ਸਟੇਟ ਲੈਵਲ 'ਤੇ ਜਾਂ ਫੈਡਰਲ ਲੈਵਲ 'ਤੇ ਤੁਹਾਡੇ ਕੌਣ ਪੋਲੀਟੀਕਲ ਅਫੀਸ਼ੀਅਲਸ ਹਨ ਇਲੈਕਟਿਡ ਅਫੀਸ਼ੀਅਲਸ ਹਨ ਉਹਦੇ ਬਾਰੇ ਜਾਣਕਾਰੀ ਰੱਖਦੇ ਹੋ ਅਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਕ ਪ੍ਰੋਸੈਸ ਜੋ ਇਸ ਵੇਲੇ ਪੂਰੇ ਕੰਟਰੀ ਦੇ ਵਿੱਚ ਚੱਲ ਰਿਹਾ ਹੈ ਉਹ ਇਸ ਰਿਪਰੈਜ਼ੈਂਟੇਸ਼ਨ ਨੂੰ ਚੇਂਜ ਕਰ ਸਕਦਾ ਹੈ ਐਂਡ ਇਸ ਚੇਂਜ ਦੇ ਨਾਲ ਤੁਹਾਨੂੰ ਫਾਇਦਾ ਜਾਂ ਨੁਕਸਾਨ ਹੋ ਸਕਦਾ ਹੈ ਅੱਜ ਅਸੀਂ ਕੈਲੀਫੋਰਨੀਆ ਦੀ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਕੈਲੀਫੋਰਨੀਆ ਦੇ ਵਿੱਚ ਜਿਸ ਤਰ੍ਹਾਂ ਰੀਡਿਸਟ੍ਰਿਕਟਿੰਗ ਹੋ ਰਹੀ ਹੈ ਉਹਦੇ ਨਾਲ ਜੋ ਸਾਡੀ ਕਮਿਊਨਿਟੀ ਹੈ ਖਾਸ ਕਰਕੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ ਇਸ ਚੀਜ਼ ਦੇ ਲਈ ਅਸੀਂ ਕੀ ਕਰ ਸਕਦੇ ਹਾਂ ਉਹਦੇ ਬਾਰੇ ਗੱਲ ਕਰਨ ਲਈ ਸਾਨੂੰ ਜੁਆਇਨ ਕਰ ਰਹੇ ਦੀ ਐਗਜ਼ੀਕਿਊਟਿਵ ਡਾਇਰੈਕਟਰ of Jakara movement ਨੈਨਦੀਪ ਸਿੰਘ ਬੜੀ ਫਿਰ ਨੈਨਦੀਪ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਨੈਨਦੀਪ ਯੂ ਨੋ ਜਕਾਰਾ ਮੂਵਮੈਂਟ ਬਹੁਤ ਹੀ ਐਕਟਿਵ ਤੌਰ 'ਤੇ ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਕਮਿਊਨਿਟੀ ਨੂੰ ਮੋਬਿਲਾਈਜ਼ ਕਰ ਰਹੀ ਹੈ ਇੰਪਾਵਰ ਕਰ ਰਹੀ ਹੈ ਜਿਸ ਵੀ ਪਾਸੇ ਲੋੜ ਹੋਈ ਕਮਿਊਨਿਟੀ ਨੂੰ ਭਾਵੇਂ ਉਹ ਲੀਗਲ ਤੌਰ 'ਤੇ ਫਾਈਨੈਂਸ਼ੀਅਲ ਤੌਰ 'ਤੇ ਐਜੂਕੇਸ਼ਨ ਤੌਰ 'ਤੇ ਸਾਡੇ ਇਤਿਹਾਸ ਦੇ ਨਾਲ ਜੋੜਨ ਦੇ ਤੌਰ 'ਤੇ ਇਨ ਸਾਰੀਆਂ ਚੀਜ਼ਾਂ ਦੇ ਵਿੱਚ ਜਕਾਰਾ ਭਾਵੇਂ ਉਹ ਸਕੂਲਾਂ ਦੇ ਵਿੱਚ ਹੋਏ ਕਾਲਜਸ ਦੇ ਵਿੱਚ ਜਾਂ ਕਮਿਊਨਿਟੀਜ਼ ਦੇ ਵਿੱਚ ਜੁੜ ਕੇ ਕੰਮ ਕਰ ਰਹੀ ਹੈ ਇਟਸ ਗ੍ਰੇਟ ਟੂ ਸੀ ਯੂ ਗਾਇਜ਼ ਸੋ ਐਕਟਿਵ ਬਟ ਅੱਜ ਅਸੀਂ ਇੱਕ ਪੋਲੀਟੀਕਲ ਏਰੀਆ ਦੇ ਵਿੱਚ ਸਾਡਾ ਟੌਪਿਕ ਜੁੜਿਆ ਹੋਇਆ ਐਂਡ ਇੱਥੇ ਇਟਸ ਨਾਟ ਅਬਾਊਟ ਦੀ ਇਲੈਕਟਿਡ ਅਫੀਸ਼ੀਅਲਸ ਕਿ ਕੌਣ ਤੁਹਾਨੂੰ ਰਿਪਰੈਜ਼ੈਂਟ ਕਰਦਾ ਹੈ ਇਟਸ ਇਫ ਯੂ ਕੈਨ ਈਵਨ ਹੈਵ ਰਿਪਰੈਜ਼ੈਂਟੇਸ਼ਨ ਰਾਈਟ ਅਗਰ ਤੁਹਾਨੂੰ ਕੋਈ ਰਿਪਰੈਜ਼ੈਂਟ ਕਰੂਗਾ ਵੀ ਜਾਂ ਨਹੀਂ ਸੋ ਟੈਲ ਅਸ ਅਬਾਊਟ ਲੈਟਸ ਟਾਕ ਅ ਲਿਟਲ ਬਿਟ ਅਬਾਊਟ ਕਿ ਕਿਸ ਤਰ੍ਹਾਂ ਜਿੱਥੇ ਸੈਂਸਸ ਔਰ ਰੀਡਿਸਟ੍ਰਿਕਟਿੰਗ ਦੀ ਗੱਲ ਆਉਂਦੀ ਹੈ ਬ੍ਰੇਕ ਇਟ ਡਾਊਨ ਫॉर ਅਸ ਬਿਲਕੁਲ ਜੀ ਸੋ ਯੂ ਨੋ ਮੈਂ ਦੇਖਿਆ ਅਸ਼ਮੀਤਾ ਜੀ ਲਾਈਕ ਸੋ ਆਪਣੀ ਕਮਿਊਨਿਟੀ ਬਹੁਤ ਸਮਝਦੇ ਕਿਉਂਕਿ ਲਾਈਕ ਅਸੀਂ ਬਹੁਤ ਐਡਵਾਂਸ ਸੀਗੇ ਪੰਜਾਬ ਦੇ ਵਿੱਚ ਮਤਲਬ ਉਹਨਾਂ ਦੀ ਰਾਜਨੀਤੀ ਉਹਨਾਂ ਦੀ ਸਿਆਸੀ ਪੋਲਿਟਿਕਸ ਦੇ ਵਿੱਚ ਪਰ ਉਹ ਜਿਹੜੀ ਇਨਫੋਰਮੇਸ਼ਨ ਇੱਥੇ ਵੀ ਹੁੰਦੀ ਹੈ ਪਰ ਕਈ ਵਾਰੀ ਅਸੀਂ ਸੋਚਦੇ ਨਹੀਂ that is the same thing so ਪਿਛਲੇ ਸਾਲ 2020 ਤੇ ਜਸਟ ਪੰਜਾਬੀ was at the forefront you know ਮਤਲਬ ਹੋਰ ਮਤਲਬ ਜਿੰਨੇ ਸਾਰੇ ਸੰਸਥਾਵਾਂ they were really pushing ਕਿ ਸਾਨੂੰ 2020 ਦੀ ਜਿਹੜੀ ਮਰਦਮਸ਼ੁਮਾਰੀ ਉਹਦੇ ਵਿੱਚ ਮਤਲਬ ਪੂਰੀ ਕਮਿਊਨਿਟੀ ਮਤਲਬ ਹਿੱਸਾ ਲੈਣਾ ਚਾਹੀਦਾ ਸੋ ਪਿਛਲੇ ਸਾਲ that was the push ਕਿਉਂਕਿ in the US Constitution ਹਰ 10 ਸਾਲ ਬਾਅਦ they have to take ਮਤਲਬ ਉਹਨਾਂ ਨੂੰ ਸਾਰੇ residents citizens ਸਿਰਫ ਨਹੀਂ residents ਜਿਹੜੇ ਬੰਦੇ in the borders of the US ਜਿਹੜੇ ਰਹਿ ਰਹੇ ਨੇ ਜਿਹੜੇ ਨਿਵਾਸੀ ਹੈਗੇ ਨੇ ਉਹਨਾਂ ਨੂੰ ਗਿਣੀ ਜਾਂਦੇ ਸੋ ਉਸ ਹੁਣ ਇਨਫੋਰਮੇਸ਼ਨ ਦੇ ਨਾਲ now we see ਕਿ ਉਹਦੀ actual political effects ਹੁੰਦਾ ਕੀ ਹੈ and that process is called redistricting so ਕਿਉਂਕਿ ਬਹੁਤ ਸਾਰੇ at least ਕੈਲੀਫੋਰਨੀਆ ਦੇ ਵਿੱਚ ਅੱਜ ਕੱਲ੍ਹ ਅਸੀਂ ਬਹੁਤ ਸਾਰੇ ਪੀਜ਼ਾ ਦੇਸੀ ਪੀਜ਼ਾ ਖਾਂਦੇ ਨੇ so the pizza is the same ਜੀ so ਅਸੀਂ ਜਿਹੜੀ ਸਾਈਜ਼ of ਜਿਹੜੀ ਟੁਕੜੇ ਅਸੀਂ ਸ਼ੇਪ of ਜਿਹੜੀ ਟੁਕੜੇ this is the redistricting process ਕਿਉਂਕਿ ਜਿਹੜੀ ਪੀਜ਼ਾ ਦੀ ਸਰਕਲ ਉਹ ਤਾਂ ਉਹਨਾਂ ਹੀ ਹੈ ਪਰ ਉਸੇ ਲਾਈਨ ਨਾਲ ਅਸੀਂ ਦੇਖ ਸਕਦੇ you know ਕਿੰਨੂੰ ਜ਼ਿਆਦਾ ਪਾਲਕ ਪਨੀਰ ਮਿਲਦਾ ਹੈ ਤੇ ਕਿੰਨੂੰ ਕੁਛ ਵੀ ਨਹੀਂ
That's a great way to break it down. Chicago de vich, you are right. There's a lot of delicious desi pizzas. But, there's a larger strategy, right? There's a political strategy here. कि अगर हर एक स्टेट ਦੇ ਵਿੱਚ ਸ਼ਹਿਰ ਦੇ ਵਿੱਚ ਵੱਖਰੇ ਰੂਲਸ ਡਿਟਰਮਿਨ ਕਰਦੇ ਆ ਸੋ ਨਿਊਯਾਰਕ ਦੇ ਵੱਖਰੇ ਮਿਸ਼ੀਗਨ ਦੇ ਵੱਖਰੇ ਕੈਲੀਫੋਰਨੀਆ ਦੇ ਵੱਖਰੇ ਬਟ ਓਵਰਆਲ ਅਗਰ ਇੱਕ ਪਾਰਟੀ ਕੰਟਰੋਲ 'ਚ ਹੈਗੀ ਤੇ ਉਹ ਡਿਸਾਈਡ ਕਰ ਸਕਦੇ ਆ ਕਿ ਮੈਨੂੰ ਇਹੋ ਜਿਹੇ ਵੋਟਰ ਜ਼ਿਆਦਾ ਚਾਹੀਦੇ ਹੈ ਤੇ ਮੈਂ ਉਸ ਪੋਲੀਟੀਕਲ ਮੈਪ ਦੀ ਲਾਈਨਸ ਇੱਦਾਂ ਰੀਡਰਾ ਕਰ ਲਾਂ ਤਾਂ ਕਿ ਜੋ ਮੇਰੇ ਵੋਟਰਸ ਹਨ ਉਹ ਮੇਰੇ ਏਰੀਆ 'ਚ ਆ ਜਾਣ ਜੋ ਲੋਕੀ ਮੈਨੂੰ ਪਤਾ ਜਿਨ੍ਹਾਂ ਨੇ ਮੇਰੇ ਲਈ ਵੋਟ ਨਹੀਂ ਪਾਣੀ ਉਹਨਾਂ ਨੂੰ ਮੈਂ ਬਾਹਰ ਕੱਢ ਦਾਂ ਇੱਦਾਂ ਦੀ ਚੀਜ਼ ਇਸ ਵੇਲੇ ਕੈਲੀਫੋਰਨੀਆ ਦੇ ਵਿੱਚ ਹੋ ਰਹੀ ਹੈ ਕੀ ਮਤਲਬ ਸਥਿਤੀ ਬਣੀ ਹੋਈ ਹੈ ਕੈਲੀਫੋਰਨੀਆ ਦੀ ਖਾਸ ਕਰਕੇ ਸੈਂਟਰਲ ਵੈਲੀ ਦੇ ਕੁਝ ਸ਼ਹਿਰਾਂ ਦੀ ਬਿਲਕੁਲ ਅਸ਼ਮੀਤਾ ਜੀ ਸੋ ਜਿੱਦਾਂ so there's different levels in har ek process de vich matlab ਉਹਨਾਂ ਦੀ ਵੱਖ-ਵੱਖ rules ਹੁੰਦੇ ਆ so like there is so ਸਾਡੀ ਕੈਲੀਫੋਰਨੀਆ ਦੇ ਵਿੱਚ ਉਹਨਾਂ ਨੂੰ ਪਤਾ ਕਿ partisanship ਬਹੁਤ ਜ਼ਿਆਦਾ ਹੈ ਹਰ ਸਟੇਟ ਦੇ ਵਿੱਚ ਬਾਕੀ most states still have a ਉਹਨੂੰ ਕਹਿੰਦੇ winner take all system so ਜਿਹੜਾ group is in the legislature they get the final choice ਕਿ ਉਹ ਕੀ ਬਣਾਉਣ ਚਾਹੁੰਦੇ ਨੇ and so that is why ਜਿਵੇਂ ਓਹਾਇਓ ਦੇ ਵਿੱਚ even though the Democrats have a majority, har ek vote de vich, but jinni chirli that the Republicans have a majority in the legislature, they get to pick the rules. So Saudi California de vich is a little bit different. So 2014 nahi AC 2010 to pehla there was a law to create an independent commission. So ide vich adhe bande Republicans honge, adhe bande Democrats honge. They sorry 1/3 Democrats honge 1/3 Republicans so 1/3 independents they ਜਿਹੜੀ ਸਾਡੀ Congress state assembly ਤੇ state senate ਉਹ decisions ਕਰ ਲਣਗੇ so ਪਿਛਲੇ ਹਫਤੇ ਅਸੀਂ ਇੱਕ ਕਾਲ ਕੀਤਾ ਸੀ to ਜਿਹੜੀ ਸਾਡੀ California residents ਕੀ ਉਹਦੇ ਵਿੱਚ ਹਿੱਸਾ ਜ਼ਰੂਰ ਲਾਓ ਕਿਉਂ actually it was very much connected to ਜਿਹੜੀ ਸਾਡੀ ਕਿਸਾਨ ਮਜ਼ਦੂਰ ਏਕਤਾ ਮੋਰਚਾ So at least ਸਾਡੀ ਕੈਲੀਫੋਰਨੀਆ ਦੇ ਵਿੱਚ ਸਾਨੂੰ ਪਤਾ ਕਿ ਇੱਕ ਸਾਡੀ ਕਾਂਗਰਸ ਮੈਂਬਰ ਸ਼ਾਇਦ ਨਾ ਲਾਉਂਦਾ ਸ਼ਾਇਦ ਨਹੀਂ ਪਰ ਸਾਨੂੰ ਪਤਾ ਕਿ ਉਹ kind of ਮੋਦੀ ਦਾ ਚਮਚਾ ਹੈ and if we want to have a political voice ਜਿੱਥੇ ਸਾਡੀ ਆਬਾਦੀ 50% ਜਿਹੜੀ ਪੰਜਾਬੀ ਕਮਿਊਨਿਟੀ ਪੰਜਾਬੀ ਸਿੱਖ ਕਮਿਊਨਿਟੀ ਖਾਸ ਕਰਕੇ ਕੈਲੀਫੋਰਨੀਆ ਵਿੱਚ ਰਹਿੰਦੇ ਜੀ we have not had a political voice in the Congress since Dalip Singh Sawant so almost 50 years ho gaye hun so jinne ch matlab koi punjabi sikh matlab us level da ajhe tak pahunche nahi so we wanted to have a say ki uਥੇ elk grove ਦੇ ਵਿੱਚ ਕੀ ਹੋਣਾ ਚਾਹੀਦਾ and ਅਸੀਂ ਇੱਕ ਕਾਲ ਆਊਟ ਕੀਤੀ ਸੀ ਤਕਰੀਬਨ ਲਗਭਗ almost 90 ਖਾਸ ਕਰਕੇ ਨੌਜਵਾਨ ਯੂਥ ਉਹਨਾਂ ਨੂੰ ਕਾਲ ਕਰਕੇ ਉਹਨਾਂ ਨੂੰ ਕਿਹਾ ਸੀ ਕਿ this is ਇਹ ਸਾਡੀ ਮੰਗ ਹੈ ਇਹ ਸਾਡੀ ਮਤਲਬ ਡਿਮਾਂਡ ਹੁਣ so that is at the all state level ਜਿਹੜੀ ਹੁਣ ਸਾਡੀ ਲੋਕਲ ਲੈਵਲ and this is ਸਾਡੀ ਸ਼ਹਿਰਾਂ ਦੇ ਵਿੱਚ ਸਕੂਲ ਬੋਰਡਸ ਦੇ ਵਿੱਚ ਤੇ ਜ਼ਿਲ੍ਹਿਆਂ ਦੇ ਵਿੱਚ our counties they get to decide themselves at the board so ਉਹਦੇ ਵਿੱਚ ਜਿੱਥੇ ਅਸੀਂ ਹੁਣ ਹੈਗੇ ਨੇ at least ਕੈਲੀਫੋਰਨੀਆ ਦੇ ਵਿੱਚ right now ਸਾਡੇ ਕੋਲ ਕੋਈ member of ਨਾ ਕੋਈ obviously congress member ਸਾਡੇ ਕੋਲ ਬਿਲਕੁਲ ਹੈ ਨਹੀਂ ਨਾ ਕੋਈ ਸਾਡੇ ਕੋਲ ਕੋਈ state assembly level ਦਾ ਕੋਈ member ਹੈ ਨਾ ਸਾਡੀ ਪੰਜਾਬੀ ਸਿੱਖ ਕਮਿਊਨਿਟੀ ਦੇ ਵਿੱਚ ਕੋਈ ਸਟੇਟ ਸੈਨੇਟ ਸਾਡੇ ਕੋਲ ਦੋ ਬੰਦੇ ਹੈਗੇ ਨੇ ਰਾਈਟ ਨਾਓ ਤੇ ਕਾਉਂਟੀ ਲੈਵਲ ਇੱਕ ਸਦਰ ਕਾਉਂਟੀ ਜਿੱਥੇ ਯੂਨੀਵਰਸਿਟੀ ਆ ਉਹਦਾ ਨਾਮ ਹੈ ਕਰਮ ਸਿੰਘ ਬੈਂਸ ਤੇ ਦੂਜਾ ਮੈਨੀ ਗਰੇਵਾਲ ਇਨ ਸਟੈਨਿਸਲਾਸ ਕਾਉਂਟੀ ਰਾਈਟ ਨਾਓ ਜੇ ਆਪਾਂ ਪਾਵਰ ਬਣਾਉਣਾ ਆ ਕਮਿਊਨਿਟੀ ਦੇ ਤੌਰ ਤੇ ਕਮਿਊਨਿਟੀ ਦੇ ਲੈਵਲ ਤੇ ਇਟਸ ਸਟਿਲ ਐਟ ਦ ਲੋਕਲ ਲੈਵਲ ਅਸੀਂ ਸ਼ਹਿਰਾਂ ਦੇ ਵਿੱਚ ਉੱਥੇ ਵੀ ਪਹਿਲਾਂ ਆਪਾਂ ਹਿੱਸਾ ਲੈ ਲਈਏ ਆਪਾਂ ਇਨਵੋਲਵ ਹੋਈਏ ਤੇ ਕਾਉਂਟੀ ਲੈਵਲ ਤੇ ਕਿਉਂਕਿ ਇੱਥੇ ਖਾਸ ਕਰਕੇ ਸੈਂਟਰਲ ਕੈਲੀਫੋਰਨੀਆ ਐਂਡ ਬੇ ਏਰੀਆ ਦੇ ਵਿੱਚ ਸਾਡੇ ਐਕਚੁਅਲੀ ਕਾਫੀ ਇੰਪੈਕਟ ਹੋ ਸਕਦਾ ਸੋ ਪੰਜਾਬੀ ਇਜ਼ ਦ ਥਰਡ ਮੋਸਟ ਸਪੋਕਨ ਲੈਂਗੁਏਜ ਇਨ ਦ ਸੈਂਟਰਲ ਵੈਲੀ ਮੈਂ ਇੱਕ ਵਾਰੀ ਫਿਰ ਦੁਬਾਰਾ ਕਹਿਣਾ ਹੈ ਕਿਉਂਕਿ ਜਦੋਂ ਮੇਰੀ ਪੇਰੈਂਟਸ ਆਏ ਸੀਗੇ ਇਨ ਦ 80s ਉਦੋਂ ਅਸੀਂ ਸਮਝਦੇ ਸੀ ਅਸੀਂ ਉਹ ਨਿੱਕੀ ਜਿਹੀ ਮਿਨੋਰਿਟੀ ਅਸੀਂ ਕੁਛ ਵੀ ਨਹੀਂ ਹੈਗੇ ਨੇ and ਆਪਾਂ ਚੁੱਪਚਾਪ ਰਹੇ ਪੈਸੇ ਬਣਾ ਲਓ ਪਰ ਬਸ ਚੁੱਪਚਾਪ ਹੀ ਰਹਿਣਾ ਪਰ ਹੁਣ ਸਾਡੀ ਡੈਮੋਗ੍ਰਾਫਿਕ ਸਟਰੈਂਥ is completely ਸਾਡੇ ਕੋਲ ਕੋਈ different situation
like I said, Central Valley ਦੇ ਵਿੱਚ California Punjabi is the third most spoken ਭਾਸ਼ਾ ਤੇ ਪੂਰੀ California ਦੇ ਵਿੱਚ is in the top 10. Wow. So we have an opportunity. ਸਾਡੇ ਕੋਲ ਇੱਕ ਮੌਕਾ ਆ ਜੇ ਅਸੀਂ ਕੁਝ ਕਰਨਾ, ਜੇ ਆਪਾਂ ਬਸ ਕੇ just ਚੁੱਪ ਕਰਕੇ ਬਸ move ਵੱਲ ਥੱਲੇ ਕਰੀਏ ਤੇ ਬਸ ਪੈਸੇ ਬਣਾਈਏ. And this is why you have to be involved. At least local level. जी नैनदीप एक बहुत अंग्रेजी दी फेमस कहावत है कि all politics is local. ਅਸੀਂ ਵੱਡੇ ਵੱਡੇ ਸੁਪਨੇ ਜ਼ਰੂਰ ਦੇਖਦੇ ਹਾਂ ਕਿ ਸਾਡੇ ਬੱਚਿਆਂ ਨੂੰ ਕਾਂਗਰਸਮੈਨ ਬਣਨਾ ਚਾਹੀਦਾ, ਸੈਨੇਟਰ, ਗਵਰਨਰ, ਪ੍ਰੈਜ਼ੀਡੈਂਟ ਵੀ ਬਣ ਸਕਦੇ, ਕਿਉਂ ਨਹੀਂ ਬਣ ਸਕਦੇ? ਦੈਟ ਇਜ਼ ਦੀ ਅਮਰੀਕਨ ਡ੍ਰੀਮ. ਬਟ ਪਹਿਲੇ ਸਾਨੂੰ ਇਨ ਲੋਕਲ ਪੋਲੀਟਿਕਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਐਂਡ ਮੋਰ ਇੰਪੋਰਟੈਂਟਲੀ ਉਨ ਪੋਜੀਸ਼ਨਸ ਦੇ ਵਿੱਚ ਆਪ ਦੀ ਰੈਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ. ਮੇਬੀ ਇਟਸ ਰੈਪਰੈਜ਼ੈਂਟੇਸ਼ਨ ਜੋ ਲੋਕੀ ਸਾਡੇ ਹੱਕ ਦੀ ਗੱਲ ਕਰਦੇ, ਬਟ ਈਵਨ ਬੈਟਰ ਜਦੋਂ ਆਪਣੇ ਲੋਕੀ ਉੱਥੇ ਬਹਿ ਕੇ ਸਾਡੀ ਗੱਲ ਕਰਦੇ, ਉਸ ਤੋਂ ਬੈਟਰ ਕੋਈ ਮਤਲਬ ਆਈਡੀਅਲ ਸਿਨੈਰੀਓ ਹੈਗਾ ਹੀ ਨਹੀਂ. ਬਟ ਵੀ ਕੈਨਟ ਡੂ ਦੈਟ ਅਗਰ ਉਹ ਸੀਟ ਹੀ, ਉਹ ਓਪਰਚੁਨਿਟੀ ਹੀ ਸਾਡੇ ਤੋਂ ਛਿਨ ਲਈ ਜਾਂਦੀ ਹੈ. ਐਂਡ ਦੈਟਸ ਵਾਟ ਯੂ ਆਰ ਟਾਕਿੰਗ ਅਬਾਊਟ ਹੀਅਰ, ਰਾਈਟ? ਵਨਸ ਅਗੇਨ ਇਹ ਜੋ ਰੀਡਿਸਟ੍ਰਿਕਟਿੰਗ ਹੋ ਰਹੀ ਹੈ ਖਾਸ ਕਰਕੇ ਸੈਂਟਰਲ ਵੈਲੀ ਦੇ ਵਿੱਚ, ਯੂ ਸੈਡ ਐਟ ਦ ਸਟੇਟ ਲੈਵਲ, ਦਲੀਪ ਸਿੰਘ ਸੌਣ ਤੋਂ ਬਾਅਦ ਕੋਈ ਵੀ ਸਾਡੀ ਕਮਿਊਨਿਟੀ ਤੋਂ ਨਹੀਂ ਕਾਂਗਰਸ ਵਿੱਚ ਪਹੁੰਚਿਆ. ਅੱਜ ਵੀ ਅਸੀਂ ਮਾਡਰਨ ਟਾਈਮਸ ਦੇ ਵਿੱਚ ਹੈਗੇ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ, ਜਿੱਥੇ ਸਾਡੀ ਕਮਿਊਨਿਟੀ 100 ਤੋਂ ਵੱਧ ਸਾਲਾਂ ਤੋਂ ਵਸਦੀ ਹੈ, ਤਰੱਕੀ ਕਰ ਰਹੀ ਹੈ, ਉੱਥੇ ਵੀ ਸਾਡੀ ਰੈਪਰੈਜ਼ੈਂਟੇਸ਼ਨ ਨਹੀਂ ਹੈਗੀ. ਇਸ ਚੀਜ਼ ਨੂੰ ਸੁਣ ਕੇ ਮੈਨੂੰ ਤਾਂ ਆਪ ਨੂੰ ਲਾਈਕ ਸ਼ੌਕ ਜਿਹਾ ਮਹਿਸੂਸ ਹੁੰਦਾ ਹੈ, ਅਸੀਂ ਇੰਨੇ ਪਿੱਛੇ ਕਿਸ ਤਰ੍ਹਾਂ ਰਹਿ ਸਕਦੇ ਹਾਂ. ਪਰ ਆਮ ਸੋ ਗਲੈਡ ਕਿ ਤੁਸੀਂ ਇਸ ਇਨੀਸ਼ੀਏਟਿਵ 'ਤੇ ਥੋੜ੍ਹਾ ਚਾਨਣ ਪਾ ਰਹੇ ਹੋ, ਇਹਦੇ ਬਾਰੇ ਜਾਣਕਾਰੀ ਦੇ ਰਹੇ ਹੋ. ਐਂਡ ਦ ਬੈਸਟ ਪਾਰਟ ਅਬਾਊਟ ਦਿਸ ਇਜ਼ ਕਿ ਇਹ ਸਿਰਫ ਕੋਈ ਇਹੋ ਜਿਹੀ ਮੁਹਿੰਮ ਨਹੀਂ ਹੈ ਕਿ ਸਿਰਫ ਯੂਥ ਹੀ ਇਹਦੇ ਵਿੱਚ ਹਿੱਸਾ ਲੈ ਸਕਦੀ ਹੈ ਜਾਂ ਸਾਡੇ ਬਜ਼ੁਰਗ ਹੀ ਲੈ ਸਕਦੇ, ਇਹ ਸਾਰਿਆਂ ਦੀ ਸਾਂਝੀ ਹੈ. ਬਿਕਾਜ਼ ਐਟ ਦੀ ਐਂਡ ਆਫ ਦ ਡੇ representation is about everybody, right? So I want to talk to you a little bit about what is going on tomorrow. Because ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਇਹ ਐਫਰਟਸ ਸ਼ੁਰੂ ਹੋ ਚੁੱਕੀਆਂ ਐਂਡ ਇਹਨਾਂ ਦੇ ਵਿੱਚ ਇਟਸ ਸਮਥਿੰਗ ਐਜ਼ ਸਿੰਪਲ ਐਜ਼ ਸ਼ੋਇੰਗ ਅਪ, ਰਾਈਟ? ਜਿਸ ਤਰ੍ਹਾਂ ਅਸੀਂ ਜਿੱਦਾਂ ਕਹਿੰਦੇ ਆ ਨਾ ਹਰ ਐਤਵਾਰ ਨੂੰ ਗੁਰਦੁਆਰੇ ਅਸੀਂ ਜਾਣਾ ਹੀ ਜਾਣਾ ਹੈ, ਮਤਲਬ ਹਾਜ਼ਰੀ ਲੱਗਣੀ ਚਾਹੀਦੀ ਹੈ ਸਾਡੀ ਗੁਰਦੁਆਰੇ ਦੇ ਵਿੱਚ. ਉਸ ਤਰ੍ਹਾਂ ਇਹ ਜੋ ਚੀਜ਼ ਹੈਗੀ ਇਹ ਇੱਕ ਹਾਜ਼ਰੀ ਲਵਾਉਣ ਵਾਲੀ ਚੀਜ਼ ਹੈ. ਇਹਦੇ ਵਿੱਚ ਤੁਹਾਨੂੰ ਕੁਛ ਪੜ੍ਹਾਈ ਲਿਖਾਈ, ਕੁਛ ਤਿਆਰੀ ਕਰਨ ਦੀ ਲੋੜ ਨਹੀਂ ਹੈਗੀ, ਕੋਈ ਸਿਲੇਬਸ ਪੜ੍ਹਨ ਦੀ ਲੋੜ ਨਹੀਂ ਹੈ. ਇਹ ਵੋਟਿੰਗ ਤੋਂ ਵੀ ਸੌਖੀ ਚੀਜ਼ ਹੈ, ਰਾਈਟ? ਯੂ ਜਸਟ ਹੈਵ ਟੂ ਸ਼ੋ ਅਪ. ਆਈ ਵਾਂਟ ਟੂ ਟਾਕ ਟੂ ਯੂ ਅਬਾਊਟ ਦਿਸ. ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕ ਰਿਹਾ. ਨੈਨਦੀਪ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ. ਵਿਊਅਰਸ ਤੁਸੀਂ ਵੀ ਜੁੜੇ ਰਹੋ. ਕੀ ਕਰਨਾ ਹੈ, ਕਦੋਂ ਕਰਨਾ ਹੈ, ਕਿੱਥੇ ਜਾ ਕੇ ਕਰਨਾ ਹੈ, ਇਨ ਸਾਰੀ ਚੀਜ਼ਾਂ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬ੍ਰੇਕ ਤੋਂ ਉਸ ਪਾਰ. ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਲਾਈਵ. ਤੁਹਾਡੇ ਨਾਲ ਅੱਜ ਜੁੜਿਆ ਤੇ ਕੈਲੀਫੋਰਨੀਆ ਦੀ ਗੱਲ ਹੋ ਰਹੀ ਹੈ. ਐਕਚੁਅਲੀ ਮੈਂ ਕਹਾਂਗੀ ਪੂਰੇ ਯੂਨਾਈਟਿਡ ਸਟੇਟਸ ਦੇ ਵਿੱਚ ਵਸਦੀ ਹੋਈ ਸਾਡੀ ਕਮਿਊਨਿਟੀ ਦੀ ਗੱਲ ਹੋ ਰਹੀ ਹੈ. ਪਿਛਲੇ ਕਿੰਨੇ ਸਾਲਾਂ ਤੋਂ, ਡੈਕੇਡਸ ਤੋਂ ਸਾਡੀ ਕਮਿਊਨਿਟੀ ਦੇ ਵਿੱਚ ਜੋ ਲੋਕੀ ਇੱਕ ਗ੍ਰਾਸ ਰੂਟਸ ਲੈਵਲ 'ਤੇ ਜਾ ਕੇ ਕਮਿਊਨਿਟੀ ਨੂੰ ਇਕੱਠਾ ਕਰਦੇ, ਜੋੜਦੇ ਹੈ, ਪੋਲੀਟੀਕਲ ਐਕਟਿਵਿਜ਼ਮ ਦੇ ਵੱਲ ਤੋਰਦੇ ਹੈ, ਭਾਵੇਂ ਉਹ ਵੋਟਰ ਰਜਿਸਟ੍ਰੇਸ਼ਨ ਹੋਏ, ਭਾਵੇਂ ਪਿਛਲੇ ਸਾਲ ਦਾ ਸੈਂਸਸ ਹੋਏ, ਇਨ ਚੀਜ਼ਾਂ ਦੇ ਵਿੱਚ ਸਾਡੀ ਕਮਿਊਨਿਟੀ ਦੀ ਪਾਰਟਿਸਿਪੇਸ਼ਨ ਕਰਦੇ ਹੈ. ਮੀਟ ਐਂਡ ਗ੍ਰੀਟ ਤੁਹਾਡੇ ਇਲੈਕਟਿਡ ਅਫੀਸ਼ੀਅਲਸ ਦੇ ਨਾਲ, ਜਿੱਥੇ ਜੋ ਲੋਕੀ ਤੁਹਾਨੂੰ ਰੈਪਰੈਜ਼ੈਂਟ ਕਰਦੇ, ਸਟੇਟ ਹਾਊਸ ਦੇ ਵਿੱਚ, ਕੈਪੀਟਲ ਦੇ ਵਿੱਚ, ਵਾਸ਼ਿੰਗਟਨ DC ਦੇ ਵਿੱਚ, ਉਹਨਾਂ ਨੂੰ ਪਤਾ ਹੋਏ ਤੁਸੀਂ ਕੌਣ ਹੋ, ਕੀ ਕਰਦੇ ਹੋ, ਕੀ ਤੁਹਾਡੀ ਨੀਡਸ ਹੈਗੀਆਂ, ਵਾਂਟਸ ਹੈਗੀਆਂ. ਇੱਥੇ ਇੱਕ ਸਿਟੀਜ਼ਨ ਰੈਜ਼ੀਡੈਂਟ ਹੋਣ ਦੇ ਨਾਤੇ ਉਨ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੈ, ਤੁਹਾਡੇ ਲਈ ਅਗਵਾਈ ਕਰਦੇ ਹੈ. ਇਹ ਜੋ ਸਾਰੀ ਤੁਸੀਂ ਕਹਿ ਲਓ ਗ੍ਰਾਸ ਰੂਟਸ ਲੈਵਲ ਐਕਟਿਵਿਜ਼ਮ ਹੈਗੀ, ਇਹ ਜੋ ਮਿਹਨਤ ਹੈਗੀ ਇੰਨੇ ਸਾਲਾਂ ਦੀ, ਉਹ ਅੱਜ ਕੰਮ ਆਉਂਦੀ ਹੈ. ਇਹੋ ਜਿਹੇ ਮੌਕੇ 'ਤੇ ਕੰਮ ਆਉਂਦੀ ਹੈ ਜਦੋਂ ਰੀਡਿਸਟ੍ਰਿਕਟਿੰਗ ਹੋ ਰਹੀ ਹੁੰਦੀ ਹੈ, ਜੋ ਇੰਨੀ ਕਮਿਊਨਿਟੀ ਨੂੰ ਜੋੜਨ ਦੀ ਚੀਜ਼ਾਂ ਹੁੰਦੀ ਹੈ. ਉਨ ਐਫਰਟਸ ਨੂੰ ਇੱਕ ਸਿੰਪਲ ਰੀਡਿਸਟ੍ਰਿਕਟਿੰਗ ਦੇ ਨਾਲ, ਇਹ ਜੋ ਤੁਹਾਡਾ ਪੋਲੀਟੀਕਲ ਮੈਪ ਹੈ, ਇਹਦੇ ਲਾਈਨਾਂ ਨੂੰ ਰੀਡਰਾ ਕਰਨ ਦੇ ਨਾਲ ਜਾਂ ਖ਼ਤਮ ਕੀਤਾ ਜਾ ਸਕਦਾ ਹੈ ਜਾਂ ਹੋਰ ਵਧਾਇਆ ਜਾ ਸਕਦਾ ਹੈ. ਇਸ ਰੀਡਿਸਟ੍ਰਿਕਟਿੰਗ ਦੇ ਪੂਰੇ ਮਤਲਬ ਤੁਸੀਂ ਕਹਿ ਲਓ ਇਹਦਾ ਪੂਰਾ ਪੁਆਇੰਟ ਹੀ ਇਹ ਹੈਗਾ ਕਿ ਜੋ ਕਮਿਊਨਿਟੀਜ਼ ਇੱਕ ਸਾਂਝੇ ਤੁਸੀਂ ਕਹਿ ਲਓ ਕਮਿਊਨਿਟੀ ਤੋਂ ਬਿਲੋਂਗ ਕਰਦੀ, ਉਹਨਾਂ ਦੀ ਸਾਂਝੀ ਨੀਡਸ ਹੁੰਦੀਆਂ, ਉਹਨਾਂ ਨੂੰ ਇਕੱਠੇ ਰੱਖਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਰੈਪਰੈਜ਼ੈਂਟੇਸ਼ਨ ਇੱਕ ਥਾਂ ਤੋਂ ਹੋਏ. ਜਦੋਂ ਤੁਸੀਂ ਉਹਨਾਂ ਨੂੰ ਸਪਲਿਟ ਕਰ ਦਿੰਦੇ ਹੋ, ਉਹਨਾਂ ਦੀ ਜੋ ਨੀਡਸ ਹੈਗੀਆਂ, ਜੋ ਉਹਨਾਂ ਦੀ ਡਿਮਾਂਡਸ ਹੈਗੀਆਂ, ਉਹ ਵੀ ਡਾਇਲੂਟ ਹੋ ਜਾਂਦੀਆਂ. ਸੋ ਜਦੋਂ ਅਸੀਂ ਰੀਡਿਸਟ੍ਰਿਕਟਿੰਗ ਦੀ ਗੱਲ ਕਰਦੇ ਹਾਂ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ
ਕੈਲੀਫੋਰਨੀਆ ਦੀ ਸੁਪਰੀਮ ਕੋਰਟ ਇਹ ਡੈਫੀਨੇਸ਼ਨ ਦਿੰਦੀ ਹੈ ਕਿ ਇੱਕ ਪੋਪੂਲੇਸ਼ਨ ਜਿਨ੍ਹਾਂ ਦੀ ਕਾਮਨ ਸੋਸ਼ਲ ਤੇ ਐਕਨੋਮਿਕ ਇੰਟਰਸਟਸ ਹੋਣ, ਉਹਨਾਂ ਦੀ ਜੋ ਜੀਓਗ੍ਰਾਫਿਕ ਇੰਟੈਗ੍ਰਿਟੀ ਹੈ, ਜਿੱਥੇ ਉਹ ਰਹਿੰਦੇ ਹੈ, ਉਹਨਾਂ ਨੂੰ ਨਹੀਂ ਤੋੜਨਾ ਚਾਹੀਦਾ, ਉਹਨਾਂ ਨੂੰ ਇਕੱਠੇ ਰੱਖਣਾ ਚਾਹੀਦਾ। ਇਹ ਇਸ ਕਮਿਊਨਿਟੀ ਦੀ ਇੱਕ ਨੈਸੈਸਿਟੀ ਹੈ, ਇੱਕ ਨੀਡ ਹੈਗੀ। ਬਟ ਅੱਜ ਇਸ ਤੁਸੀਂ ਕਹਿ ਲਓ ਜੋ ਕੈਲੀਫੋਰਨੀਆ ਸੁਪਰੀਮ ਕੋਰਟ ਦੀ ਇਹ ਜੋ ਡੈਫੀਨੇਸ਼ਨ ਹੈਗੀ, ਇਹਦੇ ਖਿਲਾਫ ਜਾਣ ਦੀ ਸ਼ਾਇਦ ਕੋਸ਼ਿਸ਼ ਹੋ ਰਹੀ ਹੈ ਇਸ ਨਵੇਂ ਰੀਡਿਸਟ੍ਰਿਕਟਿੰਗ ਪਲਾਨ ਦੇ ਨਾਲ। ਤੇ ਜੋ ਸਾਡੀ ਕਮਿਊਨਿਟੀ ਹੈ, ਜੋ ਸਿੱਖ ਕਮਿਊਨਿਟੀ ਹੈ, ਜਿਨ੍ਹਾਂ ਨੇ ਇੰਨੀ ਤਰੱਕੀਆਂ ਕੀਤੀਆਂ ਕੈਲੀਫੋਰਨੀਆ ਦੇ ਵਿੱਚ, ਅੱਜ ਉਹਨਾਂ ਦੀ ਸਿਆਸੀ ਆਵਾਜ਼ ਖਤਰੇ 'ਚ ਹੈਗੀ। ਤੇ ਇਸ ਆਵਾਜ਼ ਨੂੰ ਬਚਾਉਣ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਇਹਦੇ ਬਾਰੇ ਜਾਣਕਾਰੀ ਦੇਣ ਲਈ ਸਾਨੂੰ ਇੱਕ ਵਾਰੀ ਫਿਰ ਜੁਆਇਨ ਕਰ ਰਹੇ ਜਕਾਰਾ ਮੂਵਮੈਂਟ ਦੇ ਐਗਜ਼ੀਕਿਊਟਿਵ ਡਾਇਰੈਕਟਰ ਨੈਨਦੀਪ ਸਿੰਘ। ਨੈਨਦੀਪ, ਤੁਸੀਂ ਸਾਨੂੰ ਬ੍ਰੇਕ ਤੋਂ ਪਹਿਲੇ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਇਹ ਜੋ ਸਾਰਾ ਰੀਡਿਸਟ੍ਰਿਕਟਿੰਗ ਦਾ ਪ੍ਰੋਸੈਸ ਹੈ, ਇਹਦੇ ਪਿੱਛੇ ਮਤਲਬ ਕਿਸ ਤਰ੍ਹਾਂ ਦੀ ਮਸ਼ੀਨਰੀ ਤੇ ਕਿਸ ਤਰ੍ਹਾਂ ਦਾ ਪ੍ਰੋਸੀਜਰ ਕੰਮ ਕਰ ਰਿਹਾ, ਕਿਉਂ ਇਹਨੂੰ ਕੀਤਾ ਜਾਂਦਾ ਹੈ। ਯੂ ਨੋ ਐਵਰੀਥਿੰਗ ਇਜ਼ ਪੋਲੀਟਿਕਸ, ਸੋ ਹਰ ਇੱਕ ਚੀਜ਼ ਦੇ ਵਿੱਚ ਕੋਈ ਨਾ ਕੋਈ ਪੋਲੀਟੀਕਲ ਐਂਗਲ ਜ਼ਰੂਰ ਹੁੰਦਾ। ਜੋ ਸਾਡੇ ਪੰਜਾਬੀ ਸੁਣ ਰਹੇ ਉਹਨਾਂ ਨੂੰ ਤਾਂ ਇਨ ਚੀਜ਼ਾਂ ਦੀ ਆਦਤ ਹੈਗੀ। ਸੋ ਦਿਸ ਇਜ਼ ਨਾਟ ਐਨੀਥਿੰਗ ਨਿਊ, ਬਟ ਇੱਥੇ ਦਾ ਸਿਸਟਮ ਥੋੜ੍ਹਾ ਵੱਖਰੇ ਤਰੀਕੇ ਦੇ ਨਾਲ ਆਪ ਦੀ ਆਬਾਦੀ ਨੂੰ ਵੰਡਦਾ ਹੈ, ਰਾਈਟ? ਸੋ ਯੂ ਨੋ ਯੂ ਗਾਇਜ਼ ਆਰ ਡੂਇੰਗ ਸਮਥਿੰਗ। ਇੱਕ ਤੁਸੀਂ ਇਵੈਂਟ ਮੈਂ ਨਹੀਂ ਕਹਾਂਗੀ ਆਪ ਰੱਖਿਆ, ਬਟ ਤੁਸੀਂ ਲੋਕਾਂ ਨੂੰ ਸੱਦ ਰਹੇ ਹੋ ਤਾਂ ਕਿ ਉਹਨਾਂ ਦੀ ਆਵਾਜ਼ ਨੂੰ ਖਾਮੋਸ਼ ਨਾ ਕੀਤਾ ਜਾਏ। ਸਾਡੀ ਕਮਿਊਨਿਟੀ ਦੀ ਜੋ ਮਿਹਨਤ ਰਹੀ ਹੈ, ਆਰਗੇਨਾਈਜੇਸ਼ਨ ਪੋਲੀਟੀਕਲ ਰਹੀ ਹੈ, ਉਹਨੂੰ ਨਾ ਅਸੀਂ ਪਿੱਛੇ ਨਾ ਲੈ ਕੇ ਜਾਣ। Tell us about this event that's taking place tomorrow, Thursday, December 2nd. Absolutely. So ਜਿਹੜੇ ਕੱਲ ਦੀ ਜਿਹੜੀ ਸਾਡੀ ਬੇਨਤੀ ਆ ਸਾਰੀ ਸੰਗਤ ਦੀ, ਜਿਹੜੀ ਫਰੈਜ਼ਨੋ ਰਹਿਣ ਵਾਲੀ ਸੰਗਤ ਦੀ, ਉੱਥੇ 6 ਵਜੇ ਸ਼ਾਮ ਨੂੰ ਵੀਰਵਾਰ December 2nd ਕਿਰਪਾ ਕਰਕੇ ਹੱਥ ਜੋੜ ਕੇ ਕਿਰਪਾ ਕਰਕੇ ਜ਼ਰੂਰ ਫਰੈਜ਼ਨੋ ਸਿਟੀ ਹਾਲ, ਜਿਹੜੇ ਡਾਊਨਟਾਊਨ ਸਿਟੀ ਹਾਲ, ਉੱਥੇ ਪਹੁੰਚ। ਸਾਡੇ ਕੋਲ ਬੰਦੇ ਹੈਗੇ ਨੇ ਜਿਹੜੇ ਬੋਲਣਗੇ ਸਾਡੀ ਕਮਿਊਨਿਟੀ ਦੇ ਬਾਰੇ, ਪਰ ਤੁਹਾਡੇ ਉੱਥੇ ਬਸ ਹਾਜ਼ਰ ਹੋਣ ਨੂੰ ਇਹ ਸਾਡੀ ਮੰਗ ਹੈ, ਇਹ ਜ਼ਰੂਰੀ ਹੈ। ਯੂ ਨੋ ਅਸ਼ਮੀਤਾ ਜੀ, ਤੁਸੀਂ ਪਹਿਲਾਂ ਇੱਕ ਇੰਗਲਿਸ਼ ਕਹਾਵਤ ਕਹੀ ਸੀ ਮਤਲਬ ਪੋਲੀਟਿਕਸ ਬਾਰੇ, ਮੈਂ ਇੱਕ ਹੋਰ ਵੀ ਕਹਾਂਗਾ, either you are at the table or you are the lunch. On the menu, absolutely. You are on the menu. Yeah. So ਮੈਂ ਵੇਖਿਆ ਕਿ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਤਰੱਕੀ ਕੀਤੀ ਹੈ ਵੱਖਰੇ ਫੀਲਡਾਂ ਦੇ ਵਿੱਚ, ਭਾਵੇਂ ਮੈਡੀਸਨ, ਹੈਲਥ, ਨਰਸਿੰਗ, ਟਰੱਕਿੰਗ, ਪਰ ਜਿਹੜੀ ਐਕਚੁਅਲ ਡਿਸੀਜਨ ਮੇਕਰਸ ਨੇ ਅਸੀਂ ਬਿਲਕੁਲ ਹੈ ਨਹੀਂ, ਨਾ ਟਰੱਕਿੰਗ ਦੇ ਵਿੱਚ, ਨਾ ਨਰਸਿੰਗ ਦੇ ਵਿੱਚ, ਨਾ ਹੈਲਥ ਕੇਅਰ ਦੇ ਵਿੱਚ, ਨਾ ਐਨੀਥਿੰਗ। ਸੋ ਇਹਦਾ ਮਤਲਬ ਜਿਹੜੀ ਮੇਨ ਜਿਹੜੀ ਡਿਸੀਜਨ ਹੋ ਰਹੇ ਸਾਡੇ ਫਿਊਚਰ, ਈਵਨ ਇਫ ਤੁਸੀਂ ਕਮਿਊਨਿਟੀ ਲੈਵਲ ਤੁਸੀਂ ਪ੍ਰਭਾਵ ਨਹੀਂ ਕਰਦੇ, you don't even control what's happening to your wallet. And so ਇਹ ਜਿਹੜੀ ਥੋੜੀ ਮੈਂਟੈਲਿਟੀ ਸਾਨੂੰ ਬਦਲਣਾ ਹੀ ਪੈਣਾ। ਐਂਡ ਜਿਹੜੇ ਕੱਲ ਨੂੰ December 2nd ਇਹ ਇੱਕ ਮੌਕਾ ਹੈ ਜਿੱਥੇ ਅਸੀਂ ਬਦਲ ਸਕਦੇ, ਕਿਉਂਕਿ like I said, either you're at the table or you're at the menu. ਮੈਨੂੰ ਪਤਾ ਲੱਗਿਆ ਕਿ a lot of politicians ਸਾਡੀ ਬਾਰੇ ਬਹੁਤ ਗੱਲਾਂ ਕਰਦੇ, ਬਹੁਤ ਜ਼ਿਆਦਾ ਗੱਲਾਂ ਕਰਦੇ, mostly negative, ਕਿ ਇਹ ਤਾਂ ਵੋਟਾਂ ਵੀ ਨਹੀਂ ਪਾਉਂਦੇ ਨੇ, so these people are easy. You know what, actually I'm going to correct you here. ਸਾਡੇ ਬਾਰੇ ਇੱਕ ਉਹ ਪੋਜ਼ਿਟਿਵ ਚੀਜ਼ ਜ਼ਰੂਰ ਕਹਿੰਦੇ ਹੈ ਕਿ you know what, ਤੁਸੀਂ ਇਹਨਾਂ ਕੋਲ ਜਾ ਕੇ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਓ, ਇਹ ਤੁਹਾਨੂੰ ਆਪ ਦੇ ਗੁਰਦੁਆਰਿਆਂ ਦੇ ਵਿੱਚ ਵੀ ਬੁਲਾਉਣਗੇ, ਤੁਹਾਨੂੰ ਮਾਣ ਸਤਿਕਾਰ ਦੇਣਗੇ, ਦਿਲ ਖੋਲ ਕੇ ਤੁਹਾਨੂੰ ਪਿਆਰ ਦੇਣਗੇ ਤੇ ਨੋਟ ਵੀ ਦੇਣਗੇ, ਬਟ ਇਹ ਵੋਟ ਤਾਂ ਦਿੰਦੇ ਨਹੀਂ ਹੈ। ਵੋਟਾਂ ਦਾ ਤਾਂ ਪਤਾ ਵੀ ਨਹੀਂ ਹੋਣਾ ਸ਼ਾਇਦ ਇਹਨਾਂ ਨੂੰ, ਸਾਨੂੰ ਉਹਦੀ ਕਦਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਵੋਟਾਂ ਦੀ ਇਹਨਾਂ ਨੂੰ ਕੋਈ ਸਾਡੇ ਨਾਲ ਲਗਾਵ ਨਹੀਂ ਹੈ, ਬਟ ਸਾਡੇ ਨੋਟਾਂ ਨਾਲ ਲਗਾਵ ਹੈ, ਸਾਡੇ ਗੁਰਦੁਆਰਿਆਂ ਦੇ ਨਾਲ ਲਗਾਵ ਹੈਗਾ। ਸੋ ਯੂ ਨੋ ਹਾਊ ਕੈਨ ਵੀ ਚੇਂਜ ਦਿਸ? ਵਨਸ ਅਗੇਨ ਨੈਨਦੀਪ, ਜੋ ਕੱਲ ਹੋਣ ਜਾ ਰਿਹਾ, ਫॉर एग्जांपल ਇਟਸ ਅ ਸਿੰਪਲ ਗੈਦਰਿੰਗ ਹੈ ਨਾ, ਲੋਕਾਂ ਨੂੰ ਸਿਰਫ ਹਾਜ਼ਰੀ ਲਵਾਉਣ ਦੀ, ਸਿਰਫ ਉੱਥੇ ਪਹੁੰਚਣ ਦੀ ਲੋੜ ਹੈਗੀ, ਬਟ ਵਾਟ ਐਕਚੁਅਲੀ ਇਜ਼ ਹੈਪਨਿੰਗ? ਕਿਉਂ ਇਹ ਸਿਟੀ ਹਾਲ ਦੀ ਗੈਦਰਿੰਗ ਜੋ ਉੱਥੇ ਹੋਣ ਜਾ ਰਿਹਾ ਹੈ ਇੰਨੀ ਅਹਿਮੀਅਤ ਰੱਖਦਾ ਹੈ? ਬਿਲਕੁਲ। ਸੋ ਅਸੀਂ 5 ਸ਼ਹਿਰਾਂ ਚੁਣਿਆ ਹੈਗਾ, ਮਤਲਬ ਪੂਰੀ ਕੈਲੀਫੋਰਨੀਆ ਵਿੱਚ। ਸਭ ਤੋਂ ਪਹਿਲਾਂ ਜਿਹੜੇ ਕੱਲ ਨੂੰ ਹੋ ਰਹੇ ਉਹ ਫਰੈਜ਼ਨੋ ਦੇ ਵਿੱਚ
ਜਿਹੜੇ ਪੰਜਾਬੀ ਕਮਿਊਨਿਟੀ ਇਜ਼ ਦ 4th ਲਾਰਜੈਸਟ ਕਮਿਊਨਿਟੀ ਮਤਲਬ ਤੇ ਉਹ ਇਸ ਵਕਤ ਅਸੀਂ 4 ਜਾਂ 5 ਡਿਫਰੈਂਟ ਸਿਟੀ ਕਾਉਂਟੀ ਡਿਸਟ੍ਰਿਕਟਸ ਅਸੀਂ ਵੰਡਿਆ ਗਿਆ ਸੋ ਜਿਹੜੀ ਸਾਡੀ ਆਵਾਜ਼ ਇਟ ਇਜ਼ ਡਿਵਾਈਡਡ ਇਨਟੂ ਮੈਨੀ ਡਿਫਰੈਂਟ ਸੀਟਸ ਸੋ ਜਿੰਨਾ ਮੈਂ ਵੇਖਿਆ ਉਹ ਸਾਡੇ ਪੈਸੇ ਲੈਂਦੇ ਗੁਰਦੁਆਰੇ ਦੇ ਵਿੱਚੋਂ ਜਦੋਂ ਮਤਲਬ ਡੋਨੇਸ਼ਨਸ ਦੀ ਲੋੜ ਹੈ ਉਹ ਗੁਰਪੁਰਬ ਦੀ ਪ੍ਰੋਕਲੇਮੇਸ਼ਨ ਮਤਲਬ ਉਹ ਕੱਢਦੇ ਨੇ ਪਰ ਜਦੋਂ ਅਸਲ ਦੇ ਵਿੱਚ ਸਾਨੂੰ ਕੋਈ ਵੀ ਚੀਜ਼ ਚਾਹੀਦੀ ਹੈ ਜਿਹੜਾ ਉਹਨਾਂ ਨੂੰ ਲੱਗਦਾ ਕਿ ਗੋਰੇ ਜਾਂ ਕਿਸੇ ਹੋਰ ਸ਼ਾਇਦ ਬੁਰਾ ਲੱਗੂਗੇ ਫਿਰ ਉਹ ਕਦੀ ਨਹੀਂ ਕਰਨਗੇ ਸਾਡੇ and that we have to change that's power is not ki oh thodi naal photo khichte ne main bhi samajhda 80s and 70s 80s maybe even early 90s saadi community othe si par hun 2021 de vich matlab saadi expectations oh nahi hona chahiye it has to be more te so kal sham nu the in main Fresno di galla karunga par it's the same everywhere matlab ਭਾਵੇਂ Carteret in New Jersey ਭਾਵੇਂ Renton in Washington ਜਾਂ ਇੱਥੇ locally in California so ਕੱਲ ਕੀ ਹੋਣਾ ਹੈ is the city county has a couple of different maps ਉਹਨਾਂ ਦੇ ਕਈ options ਹੈਗੇ ਨੇ ਤੇ ਉਹ public ਤੋਂ ਸੁਣਨਾ ਹੀ ਚਾਹੁੰਦੇ ਨੇ ਕਿ ਅਸੀਂ ਕੀ ਕਰਨਾ ਚਾਹੀਦਾ so ਉਹ ਨਹੀਂ ਹੈ ਕਿ ਉਹ 100% neglect ਕਰ ਸਕਦੇ ਤੇ ਬਸ ਉਹ ਆਪਣੀ ਮਰਜ਼ੀ ਕਰ ਸਕਦੇ ਉਹ ਵੀ ਨਹੀਂ ਹੈ ਪਰ ਜਿੰਨੀ ਚਿਰ ਲਈ ਅਸੀਂ ਆਪਣੀ ਆਵਾਜ਼ ਬੁਲੰਦ ਨਹੀਂ ਕਰਾਂਗੇ ਉਹ ਸਾਡੀ ਗੱਲ ਬਿਲਕੁਲ ਨਹੀਂ ਸੁਣਨਗੇ ਸੋ ਇਹ ਹੁਣ ਸਾਨੂੰ ਇੱਕ ਮੌਕਾ ਆ ਉੱਥੇ ਪਹੁੰਚਣ ਨੂੰ ਅਸੀਂ ਆਪਣੀ ਪਾਵਰ ਅਸੀਂ ਆਪਣੀ ਪਛਾਣ ਅਸੀਂ ਉੱਥੇ ਅਸੀਂ ਉਹਨਾਂ ਨੂੰ ਦੱਸ ਸਕਦੇ ਕਿ ਅਸੀਂ ਇਹ ਜਿਹੜੀ ਫਰੈਜ਼ਨੋ ਰਹਿਣ ਵਾਲੇ ਅਸੀਂ ਇਹ ਚਾਹੁੰਦੇ ਨੇ ਐਂਡ Jakara movement which ਕੱਲ ਨੂੰ ਅਸੀਂ Fresno ਦੇ ਵਿੱਚ ਕਰ ਰਹੇ ਹਾਂ but we're going to be doing it in Bakersfield, Fremont, Yuba City, Elk Grove ਤੇ Tracy ਦੇ ਵਿੱਚ so ਇਹ ਬਸ is the ਇਹ ਤੁਸੀਂ ਕਹਿ ਸਕਦੇ ਇੱਕ first step ਆ and ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਜ਼ਰੂਰ ਪਹੁੰਚੋ ਜੇ ਤੁਸੀਂ Fresno ਦੇ ਆਸ-ਪਾਸ ਰਹਿੰਦੇ ਹੋ ਕਿਰਪਾ ਕਰਕੇ ਕੱਲ ਨੂੰ 6 ਵਜੇ ਸ਼ਾਮ ਨੂੰ ਸਿਟੀ ਹਾਲ ਜ਼ਰੂਰ ਪਹੁੰਚੋ ਇੱਕ ਵਾਰੀ ਫਿਰ ਮੈਂ ਇਹ ਲੋਕਾਂ ਨੂੰ ਫਲਾਇਰ ਦਿਖਾਉਣਾ ਚਾਹਾਂਗੀ ਇਹ ਕੱਲ੍ਹ ਦੀ ਇਵੈਂਟ ਦਾ ਫਲਾਇਰ ਹੈਗਾ ਫਰੈਜ਼ਨੋ ਦੇ ਵਿੱਚ ਇਹ ਹੋ ਰਹੀ ਹੈ ਸਿਟੀ ਹਾਲ ਸ਼ਾਮ ਨੂੰ 6 ਵਜੇ ਤੁਸੀਂ ਸਿਰਫ ਤਾਂ ਸਿਰਫ ਆ ਕੇ ਹਾਜ਼ਰੀ ਲਵਾਉਣੀ ਹੈ ਜੋ ਸਾਡੇ ਸਿੱਖੀ ਸਰੂਪ ਦੇ ਵਿੱਚ ਆ ਸਕਦੇ ਹੈ ਉਹ ਸਿੱਖੀ ਸਰੂਪ ਦੇ ਵਿੱਚ ਆਉਣ ਬਿਕਾਜ਼ ਲੋਕਾਂ ਨੂੰ ਸਾਡੀ ਦਸਤਾਰ ਦੂਰੋਂ ਦਿਸਦੀ ਹੈ ਉਹਦਾ ਮਤਲਬ ਹੀ ਇਹੀ ਸੀਗਾ ਤੇ ਦਸਤਾਰ ਦਾ ਮਤਲਬ ਸਿੱਖ ਪਹੁੰਚ ਗਿਆ ਤੇ ਕੱਲ੍ਹ ਸਿੱਖਾਂ ਦੀ ਪਹਿਚਾਣ ਤੇ ਗਿਣਤੀ ਦਿਖਾਉਣ ਦੀ ਲੋੜ ਹੈਗੀ ਬਟ ਮੋਰ ਦੈਨ ਦੈਟ ਨੈਨਦੀਪ ਜੋ ਤੁਹਾਡੀ ਨੰਬਰ ਫੋਨ ਤੇ ਇਹ ਨੰਬਰ ਕੰਟੈਕਟ ਨੰਬਰ ਤੇ ਈਮੇਲ ਲਿਖੀ ਹੋਈ ਹੈ ਉਹ 'ਤੇ ਲੋਕੀ ਤੁਹਾਨੂੰ ਡਾਇਰੈਕਟਲੀ ਕੰਟੈਕਟ ਕਰ ਸਕਦੇ ਆ ਅਗਰ ਉਹ ਬਾਕੀ ਕਿਸੇ ਸ਼ਹਿਰਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਜਿਸ ਤਰ੍ਹਾਂ ਤੁਸੀਂ ਕਿ ਆਈ ਥਿੰਕ ਯੂਬਾ ਸਿਟੀ ਟ੍ਰੇਸੀ ਐਲਕ ਗਰੋਵ ਇਨ ਐਡੀਸ਼ਨ ਟੂ ਫਰੈਜ਼ਨੋ ਫਰੀਮੌਂਟ ਦਾ ਸ਼ਹਿਰ ਦੇ ਵਿੱਚ ਵੀ ਇਹ ਪ੍ਰੋਸੈਸ ਹੋ ਰਿਹਾ ਹੈ ਤੇ ਉੱਥੇ ਸਾਡੀ ਕਮਿਊਨਿਟੀ ਇੰਨੀ ਵਸਦੀ ਹੈ ਆਈ ਫੁੱਲੀ ਐਕਸਪੈਕਟ ਮੇਰੀ ਉਮੀਦ ਹੈ ਕਿ ਜੋ ਸਾਡੇ ਸਾਰੇ ਲਿਸਨਰਸ ਹਨ ਵਿਊਅਰਸ ਹਨ ਉਹ ਵੱਡੀ ਗਿਣਤੀ ਦੇ ਵਿੱਚ ਹੁਮਾ ਕੇ ਪਹੁੰਚਣਗੇ ਸਿਟੀ ਹਾਲ ਦੇ ਵਿੱਚ ਜਗ੍ਹਾ ਨਹੀਂ ਹੋਣੀ ਸਾਰਿਆਂ ਲਈ ਅਗਰ ਅਸੀਂ ਸਾਰੇ ਉੱਥੇ ਜਾਂਦੇ ਹਾਂ ਇੱਦਾਂ ਹੀ ਸਾਡੀ ਗਿਣਤੀ ਲੱਗਣੀ ਚਾਹੀਦੀ ਹੈ ਡਰ ਲੱਗਣਾ ਚਾਹੀਦਾ ਉਹਨਾਂ ਨੂੰ ਕਿ ਸਿੱਖ ਆ ਗਏ ਕਿ ਇਹਨਾਂ ਦੀ ਗਿਣਤੀ ਕਿੰਨੀ ਹੈਗੀ ਇਹਨਾਂ ਨੂੰ ਨਹੀਂ ਅਸੀਂ ਵੰਡ ਸਕਦੇ Nandip, it's not just about California or Fresno, Fremont, Tracy, Elk Grove. ਤੁਸੀਂ ਇੱਕ ਬਹੁਤ interesting ਗੱਲ ਹੁਣੇ ਹੀ ਕਹੀ ਹੈ you mentioned Carteret, New Jersey, right? So Carteret, New Jersey ਤਾਂ I'm in New York. Carteret ਨੂੰ ਕਰਤਾਰਪੁਰ ਬਣਾਇਆ ਗਿਆ I think it's like 30-40% ਪੰਜਾਬੀ ਇਸ ਵੇਲੇ and you're saying that something similar ਉੱਥੇ ਵੀ ਕੁਝ ਇਹੋ ਜਿਹਾ ਹੀ ਹੋਣ ਜਾ ਰਿਹਾ ਹੈ ਉੱਥੇ ਜਿੱਥੇ ਸਾਡੀ ਆਬਾਦੀ 30-40% ਪੰਜਾਬੀਆਂ ਦੀ ਹੈਗੀ ਉੱਥੇ ਵੀ ਉਹਨਾਂ ਦੀ ਰੈਪਰੈਜ਼ੈਂਟੇਸ਼ਨ ਤੇ ਕਾਂਟਾ ਲੱਗ ਸਕਦਾ ਇਹਦੇ ਬਾਰੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਬਿਕਾਜ਼ ਸਾਡੇ ਵਿਊਅਰਸ ਸਾਨੂੰ ਆਲ ਓਵਰ ਦ ਕੰਟਰੀ ਵੇਖ ਰਹੇ ਉਹਨਾਂ ਲਈ ਤੁਸੀਂ ਕੀ ਕੁਝ ਸਾਨੂੰ ਦੱਸ ਸਕਦੇ ਹੋ ਆਈ ਵੁੱਡ ਲਵ ਟੂ ਹੀਅਰ ਦੈਟ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਾਸਟ ਵਨ ਆਈ ਪ੍ਰੋਮਿਸ ਨੈਨਦੀਪ ਡੋਂਟ ਗੋ ਐਨੀਵੇਅਰ ਵਿਊਅਰਸ ਤੁਸੀਂ ਵੀ ਜੁੜੇ ਰਹੋ ਇੱਕ ਵਾਰੀ ਫਿਰ ਲਾਈਵ ਪ੍ਰੋਗਰਾਮ ਪੇਸ਼ ਕਰਿਆ ਤੇ ਪੇਸ਼ ਕਰਦੇ ਰਵਾਂਗੇ ਬ੍ਰੇਕ ਤੋਂ ਉਸ ਪਾਰ
ਤੁਸੀਂ ਵੇਖ ਰਹੇ ਹੋ ਲਾਈਵ ਪ੍ਰੋਗਰਾਮ। ਅੱਜ ਦਾ ਮੁੱਦਾ ਗੱਲ ਹੋ ਰਹੀ ਹੈ ਰੀਡਿਸਟ੍ਰਿਕਟਿੰਗ ਦੀ, ਸੈਂਸਸ ਦੀ, ਕੈਲੀਫੋਰਨੀਆ ਦੀ, ਤੁਹਾਡੇ ਹੱਕਾਂ ਦੀ, ਤੁਹਾਡੀ ਰਿਪਰੈਜ਼ੈਂਟੇਸ਼ਨ ਦੀ, ਸਾਡੀ ਕਮਿਊਨਿਟੀ ਦੀ ਆਵਾਜ਼ ਦੀ। ਤੇ ਇਹਦੇ ਵਿੱਚ ਅਸੀਂ ਲਾਚਾਰ ਹੋ ਕੇ ਬਹਿਣ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ। ਅਸੀਂ ਕੁਝ ਕਰ ਸਕਦੇ ਹਾਂ ਇਸ ਆਵਾਜ਼ ਨੂੰ ਹੋਰ ਬੁਲੰਦ ਕਰਨ ਲਈ। ਤੇ ਕੀ ਕਰਨਾ ਹੈ ਖਾਸ ਕਰਕੇ ਕੈਲੀਫੋਰਨੀਆ ਲਈ, ਸਾਨੂੰ ਦੱਸਣ ਲਈ ਇੱਕ ਵਾਰੀ ਫਿਰ ਸਾਡੇ ਨਾਲ ਜੁੜੇ ਹੈ ਨੈਨਦੀਪ ਸਿੰਘ। ਨੈਨਦੀਪ, ਅਸੀਂ ਲੋਕਾਂ ਨੂੰ ਇਸ ਇਵੈਂਟ ਬਾਰੇ ਦੱਸਿਆ, ਕੁਝ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਮੈਂ ਇਵੈਂਟ ਦਾ ਫਲਾਇਰ ਇੱਕ ਵਾਰੀ ਫਿਰ ਸਕਰੀਨ ਤੇ ਦਿਖਾਣਾ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ 에ਅਰ ਹੋ? ਹਾਂਜੀ, ਸਤਿ ਸ੍ਰੀ ਅਕਾਲ ਅਸ਼ਮੀਤਾ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਨੈਨਦੀਪ ਜੀ। ਹਾਂਜੀ, ਅਜੀਤ ਗਿੱਲ ਅੰਕਲ, ਸੌਰੀ ਅਜੀਤ ਸਿੰਘ ਗਿੱਲ ਔਨ 에ਅਰ ਮੈਂ ਤੁਹਾਨੂੰ ਅੰਕਲ ਨਹੀਂ ਬੁਲਾ ਸਕਦੀ, ਬਟ ਅਜੀਤ ਸਿੰਘ ਜੀ ਕੀ ਤੁਸੀਂ ਕਹਿਣਾ ਚਾਹੋਗੇ? ਮੈਂ ਤਾਂ ਕਹਿਣਾ ਚਾਹੂੰਗਾ ਜੀ ਵੀ ਨੈਨਦੀਪ ਨੂੰ ਜੀ ਜੇ ਇਹ ਪ੍ਰਬੰਧ ਕਰ ਸਕਦੇ ਆ ਤਾਂ ਮੇਰਾ ਵਿਚਾਰ ਹੈ ਕਿ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਬਜ਼ੁਰਗਾਂ ਨੂੰ ਤੇ ਹੋਰਨਾਂ ਨੂੰ ਇਕੱਠਾ ਹੋਣਾ ਸੌਖਾ, ਤੇ ਇਹ ਅਰੇਂਜਮੈਂਟ ਜੇ ਕਰ ਲੈਣ ਵੀ ਬੱਸਾਂ ਦਾ, ਤੇ ਆਈ ਪੇ ਫॉर दैट ਐਵਰੀ ਗੁਰਦੁਆਰਾ। ਵਾਹ ਜੀ ਵਾਹ। ਇੱਕ ਵਾਰੀ ਫਿਰ ਅਜੀਤ ਸਿੰਘ ਗਿੱਲ ਜੋ ਕਿ ਆਪ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਹੈ, ਬਦਾਮ ਦੀ ਕਿਸਾਨੀ ਕਰਦੇ ਹੈ, ਅਮੰਗ ਅਦਰ ਥਿੰਗਸ। ਨੈਨਦੀਪ ਇਹ ਟਰਾਂਸਪੋਰਟੇਸ਼ਨ ਪ੍ਰੋਵਾਈਡ ਕਰ ਰਿਹਾ ਹੈ। ਇੱਕ ਵਾਰੀ ਫਿਰ ਤੁਸੀਂ ਕੀ ਇਹਦੇ ਇਸ ਅਪੀਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਇੱਕ ਵਾਰੀ ਫਿਰ ਫਲਾਇਰ ਸਕਰੀਨ ਤੇ ਦਿਸ ਰਿਹਾ ਹੈ। So I mean, he won't prefer. ਜਿਹੜੇ ਅਜੀਤ ਸਿੰਘ ਗਿੱਲ ਅੰਕਲ even last time ਜਦੋਂ ਸਾਡੀ ਪਹੁੰਚਣ ਦੀ ਜ਼ਰੂਰੀ ਸੀ, ਖਾਸ ਕਰਕੇ ਜਦੋਂ ਇੱਕ ਜੈਨੋਸਾਈਡ ਰੈਜ਼ੋਲੂਸ਼ਨ ਹੋ ਰਿਹਾ ਸੀ ਫਰੈਜ਼ਨੋ ਦੇ ਵਿੱਚ, ਐਂਡ ਐਟ ਲੀਸਟ ਸਾਡੀ ਸਿੱਖ ਕਮਿਊਨਿਟੀ ਦੇ ਵਿੱਚ ਉਹ ਤੁਸੀਂ ਕਹਿ ਸਕਦੇ ਇੱਕ ਇਤਿਹਾਸਿਕ ਬੈਟਲ ਸੀ। ਤੇ ਜਿਹੜੀ ਸਾਡੀ ਕਮਿਊਨਿਟੀ ਤੁਸੀਂ ਕਹਿ ਸਕਦੇ ਕਾਈਂਡ ਆਫ ਐਟ ਲੀਸਟ ਇਨ ਫਰੈਜ਼ਨੋ ਬਿਫੋਰ ਦ ਜੈਨੋਸਾਈਡ ਰੈਜ਼ੋਲੂਸ਼ਨ ਤੇ ਉਸ ਤੋਂ ਬਾਅਦ, and Ajit Singh Gill uncle ji ne even also the sorry puri transportation bassa one matlab mangai si, and that's how I think we set a record ki kitne bande pahunch gaye si usse. Let's set a record again. Ek bari fir Ajit Singh ji, thank you so much. Nandip will get in touch with you if we can put something like this together. Nandip, once again, before we move on to the rest of the country, agar koi bhi is ਖਾਸ ਕਰਕੇ ਇਸ ਮੁਹਿੰਮ ਲਈ, ਇਸ ਗਿਣਤੀ ਦੇ ਵਿੱਚ ਆਪ ਦਾ ਹਿੱਸਾ ਪਾਉਣ ਲਈ ਆਉਣਾ ਚਾਹੁੰਦੇ, ਤੁਹਾਡੀ ਇਨਫੋਰਮੇਸ਼ਨ ਸਕਰੀਨ ਤੇ ਲਿਖੀ ਹੋਈ ਹੈ। ਟਰਾਂਸਪੋਰਟੇਸ਼ਨ ਉਹਨਾਂ ਲਈ ਅਰੇਂਜ ਕੀਤੀ ਜਾ ਸਕਦੀ ਹੈ, ਕੋਈ ਮਤਲਬ ਬਹਾਨਾ ਨਹੀਂ ਹੈਗਾ ਨਾ ਆਉਣ ਦਾ। ਇੱਥੇ ਸਾਡੀ ਕੌਮ ਦੀ ਗਿਣਤੀ ਦੀ ਗੱਲ ਹੋ ਰਹੀ ਹੈ। ਬਟ ਨੈਨਦੀਪ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ, ਦਿਸ ਇਜ਼ ਨਾਟ ਜਸਟ ਕੈਲੀਫੋਰਨੀਆ ਜਾਂ ਫਰੈਜ਼ਨੋ ਜਾਂ ਫਰੀਮੌਂਟ, ਸੈਂਟਰਲ ਵੈਲੀ, ਬੇ ਏਰੀਆ ਦੀ ਇਹ ਗੱਲ ਨਹੀਂ ਹੈਗੀ। ਕਾਰਟਰੇਟ ਤੱਕ ਤੁਸੀਂ ਇਸ ਗੱਲ ਨੂੰ ਲੈ ਕੇ ਆਏ ਹੋ। ਸੋ ਟੈਲ ਅਸ, ਆਲ ਓਵਰ ਦ ਕੰਟਰੀ, ਅਗਰ ਲੋਕੀ ਆਪ ਦੇ ਸ਼ਹਿਰਾਂ ਦੇ ਵਿੱਚ ਇਹੋ ਜਿਹੀ ਚੀਜ਼ ਦੇ ਬਾਰੇ ਪਤਾ ਕਰਨਾ ਚਾਹੁੰਦੇ ਜਾਂ ਹਿੱਸਾ ਲੈਣਾ ਚਾਹੁੰਦੇ, what can they do? So ਜਿਵੇਂ like Carteret ਦਾ ਲਓ ਇੱਕ ਐਗਜ਼ਾਮਪਲ। ਸੋ ਉੱਥੇ ਉਹਨਾਂ ਦੇ ਕੋਲ they have a mayor and 6 what are called ਉਹਨਾਂ ਦੇ ਸਿਸਟਮ, ਜਿਵੇਂ ਸਾਡੇ ਕੋਲ ਸਿਟੀ ਕਾਉਂਸਲ, ਉਹਨਾਂ ਦੇ ਕੋਲ they call them borough members. So ਉਹਦੇ ਵਿੱਚ for the first time they actually have a Punjabi person, Ajmer Singh Johal, but he didn't win election. ਉਹਨੂੰ actually appointment ਹੋਇਆ ਸੀ ਤੇ ਉਹਦੀ term expiry ਹੋ ਰਿਹਾ ਐਤਕੀ ਸਾਲ 2021 ਦੇ ਵਿੱਚ। So this is an opportunity ਕਿ ਜਿਹੜੀ ਸਾਡੀ ਪੰਜਾਬੀ ਸਿੱਖ ਕਮਿਊਨਿਟੀ, like I said, ਭਾਵੇਂ ਰੈਂਟਨ ਦੇ ਵਿੱਚ, ਭਾਵੇਂ ਕਾਰਟਰੇਟ ਦੇ ਵਿੱਚ, ਤੁਸੀਂ ਉਹਦੇ ਵਿੱਚ ਹਿੱਸਾ ਲਓ। ਜਸਟ ਪਹਿਲਾਂ ਦੇਖੋ ਜੇ ਉਹਨਾਂ ਦੇ ਕੋਲ ਕੋਈ ਲੋਕਲ ਸਾਈਟ, ਵੈਬਸਾਈਟ ਹੁੰਦੀ ਹੈ, ਯੂਜਲੀ ਜਸਟ ਟਾਈਪ ਰੀਡਿਸਟ੍ਰਿਕਟਿੰਗ, ਐਂਡ ਜਿੱਥੇ ਇੰਡੀਅਨਾਪੋਲਿਸ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਬਸ ਟਾਈਪ ਇਟ। ਜੇ ਕੁਛ ਨਹੀਂ ਹੁੰਦੀ ਹੈ, then you can email me and either our team will tell you exactly who to contact, ਜਾਂ email somebody ਜਿਹੜੀ ਤੁਹਾਡੀ ਲੋਕਲ ਗਵਰਨਮੈਂਟ, ਕਿਉਂਕਿ ਇਹ ਹਰ ਸ਼ਹਿਰ ਦੇ ਵਿੱਚ, ਹਰ jurisdiction ਦੇ ਵਿੱਚ ਹੋ ਰਿਹਾ। So it has to be done. ਜੇ ਇਸ ਮਹੀਨੇ ਦੇ ਵਿੱਚ ਨਹੀਂ ਹੋ ਰਿਹਾ, then it's happening by April. In the US Constitution, it has to be done ਅਗਲੇ ਸਾਲ April ਤੱਕ. So ਭਾਵੇਂ ਜੇ ਹੁਣ ਨਹੀਂ ਹੋ ਰਿਹਾ, it's happening in a few weeks, in a few months. ਪਰ ਆਪਣੀ ਗੁਰੂ ਘਰ ਤੋਂ, ਆਪਣੀ WhatsApp ਗਰੁੱਪ ਤੋਂ, ਆਪਣੀ Facebook ਗਰੁੱਪ ਤੋਂ, ਆਪਣੇ ਪਰਿਵਾਰ ਨਾਲ ਗੱਲ ਕਰ ਲਓ ਐਂਡ ਕੋਈ ਪਲਾਨ ਬਣਾਓ। ਤੁਸੀਂ ਮਤਲਬ ਤੁਸੀਂ ਤੁਹਾਡੀ ਕੀ ਮੰਗ ਹੈ, ਤੁਸੀਂ ਕੀ ਦੇਖਣਾ ਚਾਹੁੰਦੇ। ਐਂਡ ਮੈਂ ਵੀ ਨਹੀਂ ਕਹਿੰਦਾ ਕਿ we only have to elect ਮਤਲਬ ਸਿੱਖ representative, ਪੰਜਾਬੀ ਸਿੱਖ representative, ਪਰ
ਘੱਟ ਤੋਂ ਘੱਟ ਜਿਹੜੀ ਤੁਹਾਡੀ ਵੈਲਿਊਜ਼ ਹੈ ਉਸ ਜਿਹੜੀ ਤੁਹਾਡੀ ਸਿਧਾਂਤ ਹੈਗੇ ਨੇ ਉਸ ਮੁਤਾਬਕ ਤੇ ਯੂ ਸ਼ੁਡ ਹੈਵ ਅ ਰਿਪਰੈਜ਼ੈਂਟ। ਐਬਸੋਲੂਟਲੀ ਐਂਡ ਘੱਟ ਤੋਂ ਘੱਟ ਇੱਦਾਂ ਤਾਂ ਨਾ ਹੋਏ ਕਿ ਜਿੱਥੇ ਸਾਡੀ ਵੱਡੀ ਗਿਣਤੀ ਹੈਗੀ ਬਿਕਾਜ਼ ਦ ਸੇਮ ਥਿੰਗ ਇਜ਼ ਹੈਪਨਿੰਗ ਇਨ ਨਿਊਯਾਰਕ। ਇੱਥੇ ਵੀ ਕੁਈਨਸ ਬਰੋ ਦੇ ਵਿੱਚ ਜੋ ਕਿ ਜਿੱਥੇ ਸਾਡੇ ਸਭ ਤੋਂ ਜ਼ਿਆਦਾ ਗੁਰਦੁਆਰੇ ਵੀ ਪਾਏ ਜਾਂਦੇ ਭਾਵੇਂ ਉਹ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ 118 ਗੁਰਦੁਆਰੇ ਦੀ ਗੱਲ ਹੋਏ ਜਾਂ ਮੱਖਣ ਸ਼ਾਲੂਵਾਨਾ 114 ਗੁਰਦੁਆਰੇ ਦੀ ਗੱਲ ਹੋਏ, ਕਿੰਨੇ ਗੁਰਦੁਆਰੇ ਸਾਡੇ ਇਸ ਛੋਟੇ ਜਿਹੇ ਏਰੀਆ ਦੇ ਵਿੱਚ ਹੈਗੇ, ਉੱਥੇ ਵੀ ਇਹ ਗੱਲ ਚੱਲ ਰਹੀ ਕਿ ਇਸ ਏਰੀਆ ਦੀ ਲਾਈਨਾਂ ਹੀ ਤੁਸੀਂ ਵੰਡ ਦਿਓ ਤਾਂ ਕਿ ਜਿੱਥੇ ਇੰਨੀ ਗਿਣਤੀ ਹੈਗੀ ਇਸ ਕਮਿਊਨਿਟੀ ਦੀ ਉਹਨਾਂ ਦੀ ਗਿਣਤੀ ਅੱਧੀ ਹੋ ਜਾਏ ਜਾਂ 1/3 ਹੋ ਜਾਏ। ਸੋ ਯੂ ਨੋ ਦਿਸ ਇਜ਼ ਮੋਰ ਦੈਨ ਜਸਟ ਅ ਰਿਪਰੈਜ਼ੈਂਟੇਸ਼ਨ। ਆਈ ਲਾਈਕ ਵਟ ਯੂ ਸੈਡ ਕਿ ਇਟਸ ਨਾਟ ਕਿ ਸਿਰਫ ਪੰਜਾਬੀ ਜਾਂ ਸਿੱਖ ਹੀ ਹੋਣਾ ਚਾਹੀਦਾ, ਸਭ ਤੋਂ ਜ਼ਿਆਦਾ ਮੈਰਿਟ ਜਿਹਦੇ ਕੋਲ ਹੈਗਾ, ਜੋ ਬੈਸਟ ਕੈਂਡੀਡੇਟ ਸਾਡੀ ਹੱਕ ਦੀ ਜੋ ਗੱਲ ਕਰਦਾ ਹੈ ਉਹਨਾਂ ਨੂੰ ਚੁਣੋ, ਬਟ ਮੇਕ ਸ਼ੋਰ ਕਿ ਸਾਡੀ ਕਮਿਊਨਿਟੀ ਨੂੰ ਨਾ ਤੋੜਿਆ ਜਾਏ। Nandeep, you know, before we close out, there's so much work to be done. I'm so glad ਕਿ ਤੁਸੀਂ ਲੋਕਾਂ ਨੂੰ ਆਪ ਦਾ ਨੰਬਰ, ਆਪ ਦੀ ਈਮੇਲ ਦਿੱਤੀ ਹੈ, ਜਕਾਰਾ ਮੂਵਮੈਂਟ ਦੀ ਪੂਰੀ ਸਪੋਰਟ ਦਿੱਤੀ ਹੈ ਨੇਸ਼ਨ ਵਾਈਡ। ਅਗਰ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਦਦ ਚਾਹੀਦੀ ਹੈ, ਕਿਹਨੂੰ ਫੋਨ ਕਰਨਾ ਹੈ, ਕੀ ਕਹਿਣਾ ਹੈ, ਕਿੱਥੇ ਪਹੁੰਚਣਾ ਹੈ, ਕਦੋਂ ਜਾਣਾ ਹੈ, all these things they can reach out to you guys. I love that. But you know, none of this would be possible ਅਗਰ ਤੁਹਾਡੀ ਟੀਮ ਇੰਨੇ ਵੱਡੇ ਲੈਵਲ ਤੇ ਨਾ ਆਪਰੇਟ ਕਰਦੀ। You told me there's like 40-50 people ਜੋ ਫੁੱਲ ਟਾਈਮ ਤੁਹਾਡੇ ਨਾਲ ਕੰਮ ਕਰ ਰਹੇ। ਯੂ ਨੋ ਕਦੀ ਕਵਾਰ ਜਦੋਂ ਅਸੀਂ ਨਾਨ ਪ੍ਰੋਫਿਟ ਬਾਰੇ ਸੋਚਦੇ ਹਾਂ ਅਸੀਂ ਉਹੀ ਸੇਵਾ ਵਾਲੇ ਉਹਦੇ ਵਿੱਚ ਰਹਿ ਜਾਂਦੇ ਆ ਕਿ ਨਹੀਂ ਇਹ ਸੇਵਾ ਹੋਣੀ ਹੈ। ਸੇਵਾ ਬਹੁਤ ਬਹੁਤ ਹੀ ਵੱਡੀ ਚੀਜ਼ ਹੈ। ਸਾਡੇ ਇੱਕ ਸਿੱਖ ਹੋਣ ਦੇ ਨਾਤੇ ਸਾਡੇ ਗੁਰੂਆਂ ਨੇ ਸੇਵਾ ਦਾ ਸਾਨੂੰ ਫਲ ਦਿੱਤਾ ਹੈ ਕਿ ਸੇਵਾ ਕੀ ਕੁਛ ਤੁਹਾਡੇ ਲਈ ਕਰ ਸਕਦੀ ਹੈ। ਬਟ ਇਹ ਜੋ ਕੰਮ ਹੈਗਾ, ਇਹ ਜੋ ਕਿਰਤ ਹੈ, ਇਹ ਇੱਕ ਵੱਖਰੇ ਲੈਵਲ ਤੇ ਤੁਸੀਂ ਕਰ ਰਹੇ ਹੋ। ਜਾਂਦੇ ਜਾਂਦੇ ਥੋੜਾ ਸਾਨੂੰ ਦੱਸੋ ਕਿ ਤੁਹਾਨੂੰ ਇਸ ਵੇਲੇ ਟੀਮ ਨੂੰ ਵਧਾਉਣ ਲਈ, ਇਸ ਕੰਮ ਨੂੰ ਅੱਗੇ ਵਧਾਉਣ ਲਈ ਕੀ ਲੋੜ ਹੈਗੀ? ਬਿਲਕੁਲ। ਸੋ ਯੂ ਨੋ ਜਦੋਂ ਅਸੀਂ ਸ਼ੁਰੂ ਕੀਤੇ ਸੀ we were 100% volunteer organization, ਪਰ ਜਦੋਂ ਤੁਸੀਂ 100% volunteer organization ਹੁੰਦੇ ਨੇ ਤੁਹਾਡੀ ਐਕਚੁਅਲੀ ਜਿਹੜੀ ਕਪੈਸਿਟੀ ਬਹੁਤ ਘੱਟ, ਬਿਕਾਜ਼ ਤੁਹਾਡੀ ਫੈਮਿਲੀ ਦੀ ਜ਼ਿੰਮੇਵਾਰੀਆਂ, ਤੁਹਾਡੀ ਕੰਮ ਦੀ ਮਤਲਬ ਜਿਹੜੀ ਤੁਹਾਡੀ ਮਤਲਬ ਫਰਜ਼ ਜਿਹੜੇ ਹੁੰਦੇ ਨੇ ਉਹਨਾਂ ਨੂੰ ਤੁਸੀਂ ਪਹਿਲਾਂ ਉਹ ਨਿਬੇੜ ਕੇ ਦੈਨ ਤੁਸੀਂ ਬਾਅਦ ਵਿੱਚ ਜਿਹੜੀ ਤੁਸੀਂ ਕਮਿਊਨਿਟੀ ਦੇ ਕੰਮ ਤੁਸੀਂ ਕਰ ਸਕਦੇ। ਐਂਡ ਐਟ ਦਿਸ ਟਾਈਮ ਐਟ ਦਿਸ ਪਲੇਸ ਸਾਡੀ ਜਿਹੜੀ ਨੀਡ ਜਿਹੜੇ ਹੈਗੇ ਨੇ, ਭਾਵੇਂ ਸਾਡੀ ਅਨਡਾਕੂਮੈਂਟਡ ਕਮਿਊਨਿਟੀ, ਭਾਵੇਂ ਸਾਡੀ ਯੂ ਨੋ ਜਿਹੜੀ ਫੈਕਟਰੀ ਕੰਮ ਜਿਹੜੀ ਸਾਡੀ ਬਜ਼ੁਰਗਾਂ ਲਈ ਵੀ ਐਕਚੁਅਲੀ ਇੱਕ ਵਾਰੀ ਇੱਕ ਬੰਦੇ ਨੇ ਮੈਨੂੰ ਇੱਕ ਗੱਲ ਦੱਸਿਆ ਜਿਹੜਾ ਪਤਾ ਨਹੀਂ 10-15 ਸਾਲ ਬਾਅਦ ਅਜੇ ਤੱਕ ਮੈਨੂੰ ਯਾਦ ਆਉਂਦੀ ਹੈ। He said part-time work gets part-time results. If you only do ਮਤਲਬ 10-15 ਘੰਟੇ ਦੇ ਕੰਮ, ਪਰ ਅਸੀਂ ਜਦੋਂ ਅਸੀਂ ਬੈਠਦੇ ਨੇ ਹਾਂ STPC ਆ ਕਰਨਾ ਹੀ ਚਾਹੀਦਾ, ਗੁਰੂ ਘਰ ਦੇ ਵਿੱਚ ਉਹ ਹੋਣਾ ਹੀ ਚਾਹੀਦਾ, ਪਰ ਨਾ ਅਸੀਂ ਕੋਈ ਨਾ ਅਸੀਂ ਪੈਸੇ ਦਿੰਦੇ, ਨਾ ਅਸੀਂ ਇੰਨਾ ਜ਼ਿਆਦਾ ਅਸੀਂ ਆਪਣੀ ਕੀਮਤੀ ਯੂ ਨੋ ਟਾਈਮ ਅਸੀਂ ਦਿੰਦੇ। ਸੋ we are building a different type of structure. ਅਸੀਂ ਹਾਂ ਤੁਸੀਂ ਮਤਲਬ ਜੇ ਤੁਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਜਾਂ ਨਰਸ ਬਣਾਉਣਾ ਜਾਂ whatever you want to do, ਮੈਂ ਨਹੀਂ ਕਹਿੰਦਾ ਗਲਤ ਹੈ, ਪਰ ਜਿਹੜੀ ਸਾਡੀ ਐਕਚੁਅਲੀ ਸਮਾਰਟੈਸਟ ਪੀਪਲ ਇਨ ਦ ਕਮਿਊਨਿਟੀ ਸਾਨੂੰ ਉਹ ਬੰਦੇ ਚਾਹੀਦੇ ਨੇ, ਸਪੈਸ਼ਲੀ ਇਨ ਐਡਮਿਨਿਸਟ੍ਰੇਸ਼ਨ ਜੌਬਸ, ਕਿਉਂਕਿ ਸਾਡੇ ਕੋਲ ਉਹ ਜਿਹੜੀ ਕਪੈਸਿਟੀ ਜਿਹੜੀ ਯੂ ਓਨਲੀ ਗੈਟ ਥਰੂ ਐਡਮਿਨ ਉਹ ਸਾਨੂੰ ਹੁੰਦੀ ਨਹੀਂ। ਤਾਂ ਹੀ ਕਰਕੇ ਸਾਡੇ ਗੁਰੂ ਘਰਾਂ ਦੇ ਵਿੱਚ ਝਗੜੇ ਹੁੰਦੇ ਨੇ, ਸਾਡੀ ਭੰਗੜੇ ਟੀਮਸ ਦੇ ਵਿੱਚ ਝਗੜੇ ਹੁੰਦੇ ਨੇ, ਬਿਕਾਜ਼ ਵੀ ਡੋਂਟ ਹੈਵ ਦੈਟ ਕੈਪੈਸਿਟੀ ਆਫ ਹਾਊ ਡੂ ਯੂ ਫੰਕਸ਼ਨ, ਮਤਲਬ ਜਦੋਂ ਕਾਫੀ ਬੰਦੇ ਹੁੰਦੇ ਨੇ। ਸੋ ਇੱਕ ਆਰਗੇਨਾਈਜੇਸ਼ਨਲ ਮਤਲਬ ਬੈਕਗ੍ਰਾਉਂਡ ਨੌਲੇਜ ਜਾਣਕਾਰੀ ਹੋਣੀ ਚਾਹੀਦੀ ਹੈ, ਐਕਸਪਰਟੀਜ਼ ਹੋਣੀ ਚਾਹੀਦੀ ਹੈ ਇਹਦੇ ਬਾਰੇ। ਨੈਨਦੀਪ ਯੂ ਨੋ ਬੇਸਿਕ ਆਮ ਸੋ ਸੌਰੀ ਕਿ ਸਾਡਾ ਸਮਾਂ ਇੱਥੇ ਸਾਨੂੰ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ, ਬਟ ਇਸ ਵੇਲੇ ਜਕਾਰਾ ਨੂੰ ਇਹੋ ਜਿਹੇ ਯੰਗ ਪ੍ਰੋਫੈਸ਼ਨਲਸ ਦੀ ਲੋੜ ਹੈ। ਦਿਸ ਇਜ਼ ਐਨ open call. You know, we just recently had another CEO, big tech company, Twitter ਦਾ ਇੱਕ ਨਵਾਂ CEO ਬਣਿਆ, ਉਹ ਵੀ ਇੰਡੀਅਨ ਬੋਰਨ ਹੈਗਾ, ਐਂਡ ਉਹ ਉਸ ਮੁਕਾਮ ਤੱਕ ਇਸ ਕਰਕੇ ਪਹੁੰਚਿਆ ਨਾ ਕਿ ਆਫ ਕੋਰਸ ਐਜੂਕੇਸ਼ਨ ਬਹੁਤ ਉਹਦੀ ਵਧੀਆ ਸੀਗੀ, ਬਟ ਉਹਦੇ ਕੋਲ ਉਸ ਹਾਈ ਲੈਵਲ ਮੈਨੇਜਮੈਂਟ ਕਰਨ ਦੀ ਕਪੈਸਿਟੀ ਸੀਗੀ, ਐਂਡ ਦਿਸ ਇਜ਼ ਐਗਜ਼ੈਕਟਲੀ ਵਟ ਜਕਾਰਾ ਮੂਵਮੈਂਟ ਇਜ਼ ਲੁਕਿੰਗ ਫॉर। ਇਹੋ ਜਿਹੇ ਕੰਮ ਕਰਨ ਲਈ ਯੂ ਨੀਡ ਮੋਰ ਆਫ ਦੋਜ਼। ਨੈਨਦੀਪ, ਡੂ ਜੁਆਇਨ ਅਸ, ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ, ਇਨ ਕੰਮਾਂ ਬਾਰੇ ਤੇ ਹੋਰ ਜੋ ਤੁਹਾਡੇ ਇਨੀਸ਼ੀਏਟਿਵਸ ਹਨ ਉਹਨਾਂ ਦੇ ਬਾਰੇ ਸਾਡੇ ਨਾਲ ਜਾਣਕਾਰੀ ਜ਼ਰੂਰ ਸ਼ੇਅਰ ਕਰੋ। ਗੁੱਡ ਲੱਕ ਟੁਮਾਰੋ। ਇੱਕ ਵਾਰੀ ਫਿਰ ਮੈਨੂੰ ਪਤਾ ਹੈ ਕਿ ਸਾਰੀ ਸਾਡੀ ਕਮਿਊਨਿਟੀ ਹੁਮ ਹੁਮਾ ਕੇ ਫਰੈਜ਼ਨੋ ਦੇ ਵਿੱਚ ਕੱਲ ਸਿਟੀ ਹਾਲ ਸ਼ਾਮ
6 ਵਜੇ ਜ਼ਰੂਰ ਪਹੁੰਚੇਗੀ। ਤੁਹਾਨੂੰ ਕੋਈ ਵੀ ਕੁਐਸਚਨਸ ਹਨ ਤੁਸੀਂ ਨੈਨਦੀਪ ਨੂੰ ਫੋਨ ਕਰ ਸਕਦੇ ਹੋ, ਈਮੇਲ ਕਰ ਸਕਦੇ ਹੋ ਬਾਕੀ ਪ੍ਰੋਗਰਾਮਾਂ ਬਾਰੇ ਜਾਂ ਨੇਸ਼ਨ ਵਾਈਡ ਜੋ ਰੀਡਿਸਟ੍ਰਿਕਟਿੰਗ ਹੋ ਰਹੀ ਹੈ ਉਹਦੇ ਬਾਰੇ ਜਾਣਕਾਰੀ ਪਾਉਣ ਲਈ। ਨੈਨਦੀਪ, ਹੈਵ ਅ ਗੁੱਡ ਰੈਸਟ ਆਫ ਯੂਰ ਨਾਈਟ, ਗੁੱਡ ਲੱਕ ਟੁਮਾਰੋ, ਸਤਿ ਸ਼੍ਰੀ ਅਕਾਲ ਜੀ। ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਜਾਂਦੇ ਤੁਹਾਡੇ ਲਈ ਇੱਕ ਸਵਾਲ ਬਹੁਤ ਵੱਡਾ ਇੱਥੇ ਮੈਂ ਰੱਖਣਾ ਚਾਹੁੰਦੀ ਹਾਂ ਕਿ ਜਦੋਂ ਕਮਿਊਨਿਟੀ ਦੀ ਗਿਣਤੀ ਦੀ ਗੱਲ ਆਉਂਦੀ, ਇਹ ਚੀਜ਼ ਤੁਹਾਡੇ ਲਈ ਕਿੰਨੇ ਕੁ ਮਾਇਨੇ ਰੱਖਦੀ? ਸਿਰਫ ਗੱਲਾਂ ਦੇ ਵਿੱਚ ਇਹ ਮਾਇਨੇ ਰੱਖਦੀ ਹੈ ਜਾਂ ਇਹਦੇ ਪਿੱਛੇ ਤੁਸੀਂ ਕੁਝ ਐਕਸ਼ਨ ਕਰਨਾ ਚਾਹੁੰਦੇ ਹੋ? ਅਗਰ ਤੁਸੀਂ ਐਕਸ਼ਨ ਕਰਨਾ ਚਾਹੁੰਦੇ ਹੋ, ਇਹ ਤੁਹਾਡਾ ਮੌਕਾ ਹੈ। ਰੀਡਿਸਟ੍ਰਿਕਟਿੰਗ ਪੂਰੇ ਕੰਟਰੀ ਦੇ ਵਿੱਚ ਹੋ ਰਹੀ ਹੈ ਐਂਡ ਤੁਹਾਡਾ ਐਕਸ਼ਨ ਸਿਰਫ ਤਾਂ ਸਿਰਫ ਉੱਥੇ ਪਹੁੰਚਣਾ ਹੈਗਾ, ਭਾਵੇਂ ਉਹ ਸਿਟੀ ਹਾਲ ਹੋਏ, ਭਾਵੇਂ ਕੋਈ ਵੀ ਜਗ੍ਹਾ ਹੋਏ ਜਿੱਥੇ ਤੁਸੀਂ ਤੁਹਾਡੇ ਸ਼ਹਿਰ ਦੇ ਵਿੱਚ ਇਹ ਗਿਣਤੀ ਬਾਰੇ ਗੱਲ ਹੋ ਰਹੀ ਹੈ, ਉੱਥੇ ਤੁਹਾਡੀ ਹਾਜ਼ਰੀ ਲੱਗਣੀ ਚਾਹੀਦੀ ਹੈ। ਜ਼ਰੂਰ ਪਹੁੰਚੋ। ਅਗਰ ਇਸ ਚੀਜ਼ ਨੂੰ ਲੈ ਕੇ ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ, ਸਾਡੇ ਗੈਸਟ ਲਈ ਤੁਸੀਂ ਕੁਝ ਕੁਐਸਚਨਸ ਰੱਖਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਐਂਡ ਇੱਕ ਹੋਰ ਅਨਾਉਂਸਮੈਂਟ, ਸੋ ਅੱਜ December 1 ਦੀ ਤਾਰੀਖ ਹੈਗੀ। ਆਫ ਕੋਰਸ ਸਾਡੀ ਹਮੇਸ਼ਾ ਇੱਕ ਕ੍ਰੀਏਟਿਵ ਤੌਰ 'ਤੇ ਐਫਰਟ ਰਹਿੰਦੀ ਹੈ ਕੁਝ ਨਵਾਂ ਤੁਹਾਡੇ ਲਈ ਕੀਤਾ ਜਾਏ। ਜੋ ਵੀ ਫੀਡਬੈਕ ਤੁਹਾਡੇ ਵੱਲੋਂ ਸਾਨੂੰ ਸੁਣਨ ਨੂੰ ਮਿਲਦਾ, ਅਸੀਂ ਹੁਣ ਉਹਨੂੰ ਸੁਣਦੇ ਹਾਂ, ਮਾਣ ਸਤਿਕਾਰ ਦੇ ਨਾਲ ਉਹਨੂੰ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਾਨੂੰ ਕੁਝ ਫੀਡਬੈਕ ਮਿਲਿਆ ਕਿ ਇਹ ਪ੍ਰੋਗਰਾਮ ਦੀ ਜੋ ਟਾਈਮਿੰਗ ਹੈਗੀ ਕਈਆਂ ਲਈ ਕਾਫੀ ਲੇਟ ਹੋ ਜਾਂਦੀ, ਉਹ ਕਾਲ ਨਹੀਂ ਕਰ ਪਾਉਂਦੇ, ਜੁੜ ਨਹੀਂ ਸਕਦੇ, ਪ੍ਰੋਗਰਾਮ ਥੋੜਾ ਲੇਟ ਚੱਲ ਜਾਂਦਾ, ਖਾਸ ਕਰਕੇ ਈਸਟ ਕੋਸਟ ਲਈ। ਅਸੀਂ ਸੋਚ ਰਹੇ ਹਾਂ ਇਸ ਪ੍ਰੋਗਰਾਮ ਨੂੰ ਥੋੜਾ ਜਿਹਾ अर्ਲੀ ਸ਼ਿਫਟ ਕਰਨ ਦਾ। ਇਸ ਚੀਜ਼ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ? ਅਗਰ ਅਸੀਂ ਪ੍ਰੋਗਰਾਮ ਨੂੰ ਥੋੜਾ अर्ਲੀ ਸ਼ਿਫਟ ਕਰਦੇ ਹਾਂ, ਇਹ ਚੀਜ਼ ਦੇ ਨਾਲ ਤੁਸੀਂ ਸਹਿਮਤੀ ਰੱਖੋਗੇ? ਪਲੀਜ਼ ਸਾਨੂੰ ਦੱਸੋ। ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ। ਇੱਕ ਵਾਰੀ ਫਿਰ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ aashmeeta@justbroadcasting.com। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।